अपने उन्होंने मरीजों तो ही क्लीनिक का उद्घाटन करवाने का फैसला लिया है, जिन्हों दियाँ अखा जिन्हों की नज़र जिन्हों की रोशनी डॉक्टर विक्रमजीत विरक और डॉक्टर दीक्षित होरा करके फिर तो आ गई है। वह बेबे जी ने जिन्होंने बिल्कुल भी उम्मीद नहीं सी कि उन्हों की नज़र है जी वो आ जाएगी वापस। सो तस्वीर थानू असं दिखा रहे हैं, लाइव तस्वीर ने हकीकत टीवी पंजाबी दे उत्ते रिपोर्टा जी तुम रिपोर्ट देख रहे हो 1990 की है, 1990 तो लैके तो इस वेले जो सन चल रहा है वह 2021 चल रहा है। 4 नंबर तो शुरू किया, 6 नंबर किया, 8 नंबर किया, 18 नंबर लाया, कोई नंबर काम नहीं करता, तो बिना ऐनक तो भी कुछ दिखाई नहीं दिता ऐनक नाल भी। फिर इन्हों 6 नंबर लग गया, 6 नंबर लाया दिसदा कुछ नहीं सी, 6 नंबर दे विच हुण 90% दिस रहा जिहड़ा कि 18 नंबर इन्हों का कंप्यूटर ने कढ़िया सी। 30 साल बाद नज़र वापस लिया, 32 साल कहने बड़े सौखे होंगे ने, 2 पीढ़ियाँ जवान हो जाए। कई बार जो तुरे जाते हैं नाल तुरे जाते उन्होंने पता लग जाते भी डले पे है कुछ पे है, मैं वो डले जड़ के डिग पाता। फर्स्ट टाइम जो मैं दवाई पाई जी तो मैं बहुत ज़्यादा दिसन लग्या, मैं लैना पढ़न लग गया, मैनू महसूस होया भी मैनू दिस रहा है। बच्चे तो माँ का सहारा बन, मैं ही तो सहारा बनती सी, दुख तो आता ही है बेटे। हाँ रोवो ना अखा ना, पर हूं तो परमात्मा ने सुन ली है। हाँ आ बेटा मेरा भगवान के रूप च मिलया, मैं इन डॉक्टर साहब नहीं कहती, मैं बेटा कहनी हूँ तो भगवान के रूप च मिलया। मैं लगता है कि थोड़िया भी अखा जी भर आई ने, फिर जो तेन पता जी इदा माहौल हो फिर वो जिस दिन आए उस दिन भी माता रो रही थी। बहुत चलिया कोई डॉक्टर पी जी आई जलंधर कोई भी अपने साढ़े नाल कठा रहा उत्थे भी डॉक्टर वधिया जन छड़िया कोई नहीं जी कितने नहीं जिते नहीं गए। अज जे हंजू ने खुशी दे हंजू ने गम दे हंजू खुशी तुसी अखां भर आए हो खुशी। चमत्कार ये होया कि मैनू पहली बार आई से मैनू कुछ नहीं दिसदा सी, दूसरी बार आई तो मैनू पौड़ियां मैं आपे चढ़ के आई। इन्होंने जी काले मोती शिकायत सी ग्लूकोमा की, शिकायत जवाब इस करके देता सी इन्हां दी अखां दी जिहड़ी अपटक नर्व बिल्कुल डेड हो चुकी है। सुपने वांगू ही लगता पा क्योंकि मैंने अप्रोक्सीमेटली 18 साल हो चुके हैं, 18 तो 19 साल हो चुके हैं, मेरी निगाह घटी जाती सी, मेरी बदती नहीं सी बिल्कुल भी। तो जो असं डॉक्टर का इलाज करवाते उन्होंने सिर्फ शीशा चेंज कर देंगे, वो कोई मेडिसन नहीं देंगे, वो कहते आपे ठीक हो जूगी, पर आपे कोई भी असर नहीं होया। हूँ जब हो गया तो मैं काफ़ी खुशी हुई। डॉक्टर ने दिखाया जो शीशा चेंज कर देंगे सारे डॉक्टर से लुधियाने के, कोई भी नहीं छड़िया सी, तो हूँ सारे तो नहीं दिखा सकते। डॉक्टर ने यह कहता सी कहते ऑपरेशन कर कि इदा की चीज़ स्किप नहीं करनी चाहिए, कई बार थोड़ी लाइफ चेंजिंग मूवमेंट भी ये आ सकती है, तो मेरी आई है सीरीयसली। सलाम नमस्ते सत श्री अकाल, हकीकत टीवी पंजाबी देख रहे साढ़े सारे दर्शकों का स्वागत, मैं हाँ कासिफ फारूकी। अज बड़ा ही सुभागा दिन है, ओ डॉक्टर विक्रमजीत सिंह विरक जिन्हों अन्या की रोशनी है पूरे पंजाब दे विच कहा जाता है, तो नाल ही उन्होंने अज वो मरीज़ खड़े ने अज वे दफ्तर का जोड़े व्डे असी कह लिए तो व्डे क्लीनिक का अज उद्घाटन है जड़ा वो करवाया जाना इतने। पर इस उद्घाटन की बड़ी विलक्षण एक चीज़ ये है कि अज इस नवे क्लीनिक का जोड़ा उद्घाटन हैगा जिथे ये पिंड बारन दे विच जड़ा बनया होया, पहला जड़ा गौरमेंट प्रेस रो दे नेड़े सी उत्थों चेंज हो के व्डा जड़ा क्लीनिक हैगा डॉक्टर विक्रमजीत सिंह विरक होना ने पिंड बारन दे विच बनाया है। तस्वीर थानू दिखा दिंदे आ, डॉक्टर साहब खुद हाथ दे विच मिश्री बादाम और दाखां लई खड़े ने और कैंची लई खड़े, ये कोई लीडर जा कोई होर वड्डे असी कह लिए कि कोई वड्डियां शख्सियतां नहीं, सगो ये वो शख्सियतां ने जिन्हां दे हत्थां दे विच इस वेले कैंची फड़ी हुई है। ये वो मरीज़ ने डॉक्टर विक्रमजीत सिंह विरक दे जिन्हां नूं बिल्कुल भी उम्मीद नहीं सी
एक मरीज तो इदा के ने जिन्होंने बिल्कुल भी उम्मीद नहीं सी कि वो खुद ठीक हो जाएंगे, पर अज विक्रमजीत विरक होर ने एक वड्डा असी कह लिए कि दिल दिखाउंदे आ वड्डा जिगरा दिखाउंदे आ अपने उन्हां मरीजां तो ही क्लीनिक का उद्घाटन करवाउण दा फैसला लिया है, जिन्हां दीआं अखां जिन्हां दी नज़र जिन्हां दी रोशनी डॉक्टर विक्रमजीत विरक और डॉक्टर दीक्षित होरा करके फिर तो आ गई है। सो तस्वीर असीं तुहानूं दिखा रहे हैं इस वेले जिहड़ा उद्घाटन हैगा कीता जा रहा है। इस उद्घाटन दे विच ओह सारे मरीज़ उन्हां सारे लोकां तो जिहड़ा उद्घाटन है इस वेले संयुक्त तौर दे उत्ते करवाया जा रहा है। जिहड़ी बेबे जी हैगे जिन्हां नूं बिल्कुल भी उम्मीद नहीं सी, इह ओह बेबे जी ने जिन्हां नूं बिल्कुल भी उम्मीद नहीं सी कि उन्हां दी नज़र है जिहड़ी ओह आ जाएगी वापस। सो तस्वीरां तुहानूं असीं दिखा रहे हैं, लाइव तस्वीरां ने हकीकत टीवी पंजाबी दे उत्ते। इस वेले मूँह मिठा जिहड़ा डॉक्टर विक्रमजीत विरक होरा वल्लों अपने मरीजां दा ते होर जिहड़े इत्थे दे ओ लोग जिहड़े इन्हां तों ठीक ठीक। सो तस्वीरां तुहानूं इस वेले असीं दिखा रहे हैं, लाइव तस्वीरां ने हकीकत टीवी पंजाबी दे उत्ते सब दा मूँह मिठा जिहड़ा करवा के इह ओ मरीज़ ने जिन्हां दी नज़र है वड्डे वड्डे हस्पतालां ने वड्डे वड्डे डॉक्टरां ने उन्हां नूं जवाब देता सी, जिन्हां तों अज उही मरीज़ जिहड़े इत्थे इस क्लीनिक दा इस वड्डे क्लीनिक दा जिहड़ा उह उद्घाटन कर रहे ने डॉक्टर विक्रमजीत विरक ने जिहड़े इस वेले सब दा मूँह मिठा करवा के उन्हां नूं वारो वारी अंदर क्लीनिक दे विच लै के आ रहे ने और जयकारियां दे नाल माता जी दी एंट्री हुई उन्हां नाल गलबात कर लैंदे आ। डॉक्टर विक्रमजीत विरक भी उन्हां दे नाल ने। ਮਾਤਾ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਜੀ ਤੁਹਾਡਾ? ਮੇਰਾ ਨਾਮ ਬਲਵਿੰਦਰ ਕੌਰ। ਕਿੱਥੋਂ ਆਏ ਹੋ ਤੁਸੀਂ? ਅਸੀਂ ਹੁਸ਼ਿਆਰਪੁਰ ਜ਼ਿਲ੍ਹਾ ਠੱਕਰਵਾ। ਬੜੇ ਸੋਹਣੇ ਲੱਗ ਰਹੇ ਹੋ, ਬੜਾ ਸੋਹਣਾ ਸੂਟ ਪਾ ਕੇ ਅੱਜ ਤੁਸੀਂ ਆਏ ਹੋ, ਕੀ ਕਾਰਨ ਹੈ? ਕਾਰਨ ਹੈ ਕਿ ਮੇਰਾ ਦਿਲ ਖੁਸ਼ ਹੈ, ਮੇਰੀ ਅੱਖਾਂ ਦੀ ਰੋਸ਼ਨੀ ਆ ਚੁੱਕੀ ਥੋੜੀ। ਅੱਛਾ। ਪਹਿਲਾਂ ਮੈਂ ਬਿਲਕੁਲ ਅੰਧਾਪਨ ਸੀਗਾ ਮੇਰੀ। ਅੱਛਾ, ਕਿੰਨਾ ਕੰਨਾਪਨ ਸੀ? ਤਕਰੀਬਨ 0 ਲਾ ਲਓ। ਤਕਰੀਬਨ 0। ਹਾਂਜੀ। ਰਹਿੰਦਾ ਸੀਗਾ 0, ਮਤਲਬ ਐ ਧੁੰਦ ਹੀ ਧੁੰਦ ਸੀਗੀ ਸਾਰੇ ਬਸ। ਕਿਸਦਾਂ ਦੀ ਧੁੰਦ? ਕਿੱਦਾਂ ਦੀ ਜੀ ਧੁੰਦ ਜੀ? ਜਿੱਦਾਂ ਸਿਆਲ ਨੂੰ ਪੈਂਦੀ ਆ ਬੰਦਾ ਤੋਂ ਬੰਦਾ ਦਿਸਦਾ ਨਹੀਂ, ਇੱਦਾਂ ਸੀ। ਹਾਂਜੀ, ਹੁਣ ਮੈਂ ਬਿਲਕੁਲ ਖੁਸ਼ ਹਾਂ, ਮੇਰਾ ਮਨ ਵੀ ਖੁਸ਼ ਹੈ। ਡਾਕਟਰ ਸਾਹਿਬ ਉਹਨਾਂ ਨੂੰ ਅਸੀਂ ਅਸੀਸਾਂ ਦਿੰਦੇ ਦਿਨ ਰਾਤ। ਅੱਛਾ, ਹਾਂਜੀ। ਕਿੰਨੀ ਉਮਰ ਕਿੰਨੀ ਹੈ ਤੁਹਾਡੀ? ਮੇਰੀ ਹੈ ਜੀ 62। 62। ਤੇ ਫਿਰ ਤੁਹਾਨੂੰ ਕੀ ਲੱਗਦਾ ਸੀ ਪਹਿਲਾਂ? ਨਾਲੇ ਕਹਿੰਦੇ ਸੀ ਵੀ ਤੁਸੀਂ ਡਾਕਟਰ ਕੋਲੋਂ, ਤੁਸੀਂ ਮੈਨੂੰ ਦੱਸ ਰਹੇ ਸੀ ਕਿ ਡਾਕਟਰ ਹੋਣਾ ਕੋਲੋਂ ਵਿਕਰਮਜੀਤ ਹੋਣਾ ਕੋਲੋਂ ਤੁਸੀਂ ਜਿਹੜਾ ਉਹ ਧੱਕੇ ਨਾਲ ਮੈਡੀਸਨ ਲੈ ਗਏ ਸੀ। ਮੈਡੀਸਨ ਲੈ ਗਏ ਸੀ ਅਸੀਂ। ਜਿੱਦਾਂ ਧੱਕਾ ਕਿਉਂ ਕੀਤਾ ਸੀ ਤੁਸੀਂ? ਧੱਕਾ ਇਸ ਕਰਕੇ ਕੀਤਾ ਸੀ ਕਿ ਅਸੀਂ ਹੁਣ ਖਾਲੀ ਤਾਂ ਨਹੀਂ ਮੁੜ ਸਕਦੇ। ਅੱਛਾ, ਮਹਾਰਾਜ ਦੀ ਅਰਦਾਸ ਕਰਾ ਕੇ ਆਏ, ਹੁਣ ਕੁਛ ਨਾ ਕੁਛ ਤਾਂ ਲੈ ਕੇ ਜਾਈਏ, ਦੱਸਾਂਗੇ ਕਿ ਦਵਾਈ ਕੁਛ ਤਾਂ ਲੈ ਕੇ ਆਏ ਹਾਂ, ਫਾਇਦਾ ਕਰੇ ਜਾਂ ਨਾ ਕਰੇ ਵਾਹਿਗੁਰੂ ਦੇ ਹੱਥ ਆ। ਕੁਛ ਡਾਕਟਰ ਵੀ ਵਾਹਿਗੁਰੂ ਤੋਂ ਉੱਪਰ ਹੈਗੇ ਆ, ਜਿਨ੍ਹਾਂ ਦੇ ਹੱਥ ਡਾਕਟਰ ਸਾਹਿਬ ਤੋਂ ਖੁਦ ਅਰਦਾਸ ਕਰਕੇ ਮੈਡੀਸਨ ਦਿੰਦੇ ਨੇ। ਹਾਂਜੀ ਹਾਂਜੀ, ਹਾਂ ਬਿਲਕੁਲ। ਤੇ ਫਿਰ ਪਰਿਵਾਰ ਵਾਲਿਆਂ ਨੂੰ ਕਿਹੋ ਜਿਹਾ ਲੱਗਿਆ? ਪਰਿਵਾਰ ਵਾਲੇ ਇੱਥੋਂ ਤੁਸੀਂ ਗਏ, ਇੱਥੇ ਕਿਹੋ ਜਿਹਾ ਚਮਤਕਾਰ ਹੋਇਆ? ਸਾਨੂੰ ਇਸ ਗੱਲ ਦੀ ਕਹਾਣੀ ਸੁਣਾਓ ਕਿ ਤੁਹਾਡੇ ਕੋਲੋਂ ਉਦਘਾਟਨ ਡਾਕਟਰ ਸਾਹਿਬ ਕੋਲੋਂ ਅਸੀਂ ਸਮਝਾਂਗੇ ਕਿ ਆਖਿਰ ਬੇਬੇ ਜੀ ਤੋਂ ਉਦਘਾਟਨ ਕਿਉਂ ਕਰਵਾਇਆ ਗਿਆ, ਪਰ ਇੱਥੇ ਆ ਕੇ ਕਿਹੋ ਜਿਹਾ ਚਮਤਕਾਰ ਹੋਇਆ? ਚਮਤਕਾਰ ਇਹ ਹੋਇਆ ਕਿ ਮੈਨੂੰ ਪਹਿਲੀ ਵਾਰ ਆਈ ਸੀ ਮੈਨੂੰ ਕੁਛ ਨਹੀਂ ਦਿਸਦਾ ਸੀ, ਦੂਸਰੀ ਵਾਰ ਆਈ ਤਾਂ ਮੈਨੂੰ ਪੌੜੀਆਂ ਮੈਂ ਆਪੇ ਚੜ੍ਹ ਕੇ ਆਈ, ਅੰਦਰ ਮਰੀਜ਼ ਦਿਸਦੇ ਸੀ, ਕੁਰਸੀਆਂ ਵਗੈਰਾ ਸਭ ਦਿਸਦੀਆਂ ਸੀ। ਪਹਿਲੀ ਵਾਰ ਆਈ ਸੀ ਤਾਂ ਮੈਨੂੰ ਡਾਕਟਰ ਸਾਹਿਬ ਦਾ ਮੂੰਹ ਵੀ ਨਹੀਂ ਦਿਖਦਾ ਸੀ, ਨਹੀਂ ਪੱਗ ਦਾ ਪਤਾ ਲੱਗਦਾ ਸੀ ਕੁਛ ਵੀ। ਹਾਂਜੀ, ਫਿਰ ਮੈਂ ਸਭ ਮਰੀਜ਼ ਵੀ ਦੇਖੇ, ਅੰਦਰ ਆਪਣੇ ਆਪ ਗਈ, ਆਪਣੇ ਆਪ ਆਈ। ਹਾਂਜੀ, ਬਾਥਰੂਮ ਵਗੈਰਾ ਦਾ ਪਤਾ ਲੱਗਦਾ ਸੀ। ਹਾਂਜੀ, ਹੁਣ ਕਿੰਨੀ ਕੁ ਹਜੇ ਵੀ ਨਿਗਾਹ ਘੱਟ ਹੈ? ਹਜੇ ਥੋੜੀ ਨਿਗਾਹ ਘੱਟ ਹੈ? ਦੇਖੋ ਇੱਕ ਦੀ ਤਾਂ ਬਿਲਕੁਲ ਡੇਡੇ ਆ ਸਮਝ ਲਓ, ਹੁਣ ਨਹੀਂ ਹੈ, ਸ਼ੁਰੂ ਤੋਂ ਹੀ ਜਿਉਂ ਤੋਂ ਮਤਲਬ ਉੱਧਰ ਹੀ ਅਸੀਂ ਜਿੱਦਾਂ ਚੈੱਕਅਪ ਕਰਵਾਉਂਦੇ ਸੀਗੇ ਉੱਥੇ ਹੀ ਡੈਡ, ਉਹਨਾਂ ਡਾਕਟਰਾਂ ਨੇ ਕਲੀਅਰ ਕੀਤਾ ਹੀ ਨਹੀਂ ਕਿ ਤੁਸੀਂ ਕਾਹਦੇ ਵੀ ਤੁਸੀਂ ਹੋਰ ਕਿਤੇ ਚੈੱਕ ਕਰਾ ਲਓ, ਅਸੀਂ ਅੰਧੇਪਨ 'ਚ ਹੀ ਰਹਿ ਗਏ। ਹਾਂ, ਦਵਾਈ ਤੁਹਾਨੂੰ ਲੱਗਦਾ ਸੀ ਵੀ ਕਿਤੇ ਠੀਕ ਹੋ ਹੀ ਨਹੀਂ ਸਕਦੇ? ਹਾਂਜੀ, ਮੇਰਾ ਮਨ ਬਹੁਤ ਟੁੱਟ ਗਿਆ ਸੀ, ਬਹੁਤ ਜ਼ਿਆਦਾ। ਮੈਨੂੰ ਨਹੀਂ ਕੋਈ ਰਿਸ਼ਤੇਦਾਰ ਚੰਗਾ ਲੱਗਦਾ ਸੀ, ਨਹੀਂ ਕੋਈ ਘਰ ਦਾ ਮੈਂਬਰ ਚੰਗਾ ਲੱਗਦਾ ਸੀ। ਮੈਨੂੰ ਕਹਿੰਦੀ ਸੀ, ਮੈਂ ਕਹਿੰਦੀ ਸੀ ਵੀ ਮੈਂ ਬਸ, ਮੈਨੂੰ ਤਾਂ ਇਹਦੇ ਨਾਲ ਮੈਂ ਹੁਣ ਮੈਂ ਆਪਣੀ ਪਿਛਲਿਆਂ ਦੀ ਇੱਜ਼ਤ ਕਰਕੇ ਜਾਂ ਮੋਰਲਿਆਂ ਦੀ ਇੱਜ਼ਤ ਕਰਕੇ ਥੋੜ੍ਹਾ ਜੀ ਰਹੀ ਹਾਂ, ਨਹੀਂ ਤਾਂ ਕੋਈ ਉਹ ਨਹੀਂ ਸੀਗਾ। ਮੈਨੂੰ ਕੋਈ ਡਰਦਾ ਬੁਲਾਉਂਦਾ ਨਹੀਂ ਸੀਗਾ, ਜਿਹੜੇ ਮੇਰੇ ਹਰ ਟਾਈਮ ਨਜ਼ਦੀਕ ਰਹਿੰਦੇ ਸੀ। ਮਤਲਬ ਇੱਦਾਂ ਦੇ ਵਸਵਸੇ, ਇੱਦਾਂ ਦੇ ਖਿਆਲ ਤੁਹਾਨੂੰ ਆਉਣ ਲੱਗ ਗਏ ਸੀ ਕਿ ਇਸ ਜ਼ਿੰਦਗੀ ਨਾਲੋਂ ਤਾਂ ਮੌਤ ਜ਼ਿਆਦਾ ਚੰਗੀ ਹੈ? ਜੀ, ਮੈਨੂੰ ਇੱਦਾਂ ਸੀ ਕਿ ਮੇਰੇ ਘਰ ਵਾਲੇ ਬੈਠੇ, ਮੈਂ ਰੋਂਦੀ ਸੀ ਤਾਂ ਇਹ ਮੇਰੇ ਵੱਲ ਦੇਖ ਕੇ ਜ਼ਿਆਦਾ ਰੋਂਦੇ ਸੀ। ਮੈਂ ਕਿਹਾ ਤੁਹਾਡੇ ਹੱਥੋਂ ਕੋਈ ਫੋਨ ਖੋ ਕੇ ਲੈ ਜਾਊਗਾ, ਇੱਦਾਂ ਦੀਆਂ ਗੱਲਾਂ ਦਿਮਾਗ 'ਚ ਆਉਣ ਲੱਗ ਗਈਆਂ ਸੀ, ਸਾਡੇ ਘਰ ਕੋਈ ਆ ਜਾਊਗਾ, ਚੋਰ ਆ ਜਾਊਗਾ, ਸਾਨੂੰ ਦੋਨਾਂ ਨੂੰ ਮਾਰ ਕੇ ਜਾਊਗਾ। ਇੱਦਾਂ ਰੋਟੀ ਖਾਂਦੀ ਸੀ ਮੈਂ ਪੇਟ ਭਰਨੇ ਲਈ, ਪਰ ਮੇਰੇ ਅੰਦਰੋਂ ਮਨ ਨਹੀਂ ਸੀ,
बस कोई चीज़ मैं चंगी नहीं सी लगती, ना ही कोई रिश्तेदार चंगा लगता सी। मैं क्या मेरे जी लोगों के मार के बिछड़ते, मेरे जींदी दे बिछड़ गया सब, अगे भी पिछले। किन्ने साल दर्द हंडाया तुसी? मैं घट तो घट 18-20 साल। 18-20 साल अन्नेपण वाला तुसी दर्द जिहड़ा अपने पिंडे दे उत्ते अपनी अखां दे उत्ते हंडाया? हाँ जी हाँ जी। जिस रात होया उस दिन मैं इदा सुती उठ के देखा तो मैं इदा नज़र दे विच इदा लाइन जी सी जिदा कापी की लाइन होंगी है। इन्हों मैं दसिया, मैं क्या मेरे इदा इदा कहते एक भार सौन ना कई बार इदा हो जाता अखा, थोड़ा टाइम फिरी तुरी मैनू कोई फर्क नहीं पिया। फिर मैं कहते चलो डॉक्टर दे चलते, डॉक्टर दे चेक कराया, वो कहता बीबी पर्ची कटाई बैठे रहे, जो डॉक्टर आए तो कहते थोड़े तो दोनों अखा च काला मोदी आ। मैं उत्थे बैठी रह गई, मैं क्या अच्छा, मैं क्या फिर डॉक्टर साहब यदा इलाज? कहते इलाज कोई नहीं, दवाई ले जाओ। वो दवाई मैं उन्होंने वरती नहीं, मैं फिर होर डॉक्टर की सलाह ली, अपने भैन भरावान दसिया, सारे सुन के इदा सब भी ये बीमारी तेनू कितों आ गई इन्नी कु उम्र च। किन्नी उम्र सी उस वेले थोड़ी? मेरी उम्र सी उस वेले कोई 40-42। उस वेले माँ से ते दादी बन गए होंगे? दादी चलो थोड़ी आशीर्वाद ना बनने वाले हैं देखो। हाँ जी महाराज के घर। हाँ जी तो दोते है, दो तीन है। हाँ जी तो हाँ जी हूँ मैं बहुत खुश हाँ, महाराज के घर दिन रात अरदास करन जाने कि महाराज जिन्ना है चलो अपने आप जाने कल जाने चले। हाँ जी जिथे रख दे सब घर उन्होंने आ जाओ तुम अगे नो इन्हें कल बेबे जी के घर भी नाल ने सू दस की दिक्कत अपने पिंड से हंटाइया इन्ह मतलब जो इन्हों की बीमारी से बीमारी तो किसी भी शख्स में हो सकती है, किसी भी बीमारी जी हो सकती है, किहो जी जी परेशानियां झलिया? बहुत चलिया बहुत चलिया। कोई डॉक्टर पी जी आई जलंधर कोई भी अपने साढ़े नाल कठा रहा उ भी डॉक्टर वधिया जाने छड़िया कोई नहीं जी कितने नहीं जिते नहीं गए। अज जे हंजू ने खुशी दे हंजू ने या गम दे खुशी तुसी अखां भर आए हो खुशी। किहो जे हालात सी घर दे विच, किहो जे हालात सी बच्चों के, किहो जे हालात? बहुत माड़े थे जी, बस हरेक वेले आ ही रहिंदा सी किदां होऊगी की करांगे, इन्हें मैनू कही जाना मैं इन्हू कही जाना। बच्चों भी दस्या दर्द? हाँ जी बच्चों पता सही सारे काका है साढ़े चंडीगढ़। फिर किमें हौसला देंदे सी अपने जीवन साथी नू, किमें हौसला देंदे सी? हौसला रख के गल करो तुसी, कोई गल नहीं अज हुण ते थोड़े जिहड़े जीवन साथी ने ठीक ने हौसला ही है जी, बस इन्हां नू कही जाना भी ठीक हो जाना ठीक हो जाना। पर कित्थे किन्ने साल बाद अरदास सुनी? फिर अरदास तां थोड़ी सुन ली है हुण परमात्मा ने? शुक्रिया महाराज दा जी, बहुत बहुत शुक्रिया इन्हां डॉक्टर साहब उन्हां दा धन्नवाद करदे आं। की अरदास करदे हुंदे सी अपने साथन लई जीवन साथन? सही सी जी वी ठीक हो जावे, किसे तरह भी हो जावे, कितों भी हो जावे, हरेक वेले ही अरदास करी दी सी वी ठीक हो जावे। बहुत माड़े से जी वी हरेक वेले डरी जांदी सी वी मैं दुकान करदा जी छोटी जी किराने दी, जे मैं फोन लै के भी बैठा होना तो तू खो के लै जाना किसी ने, तू आदमी फड़ के बैठा रहना गला माड़ा जहा भी खुला होना तो कहना तेरा लै जाना लुट के किसी ने गला भी लै जाना इदा द मतलब इन्हों अखा दे करके वहम ज बहुत ज़्यादा हो गया से। पर हूँ महाराज की कृपा जी पहली बार जिदन आया तो इन्होंने बिल्कुल नसबी। लोग कहते हैं जी कि यह वीडियो बना के होर तरह तरह दल करते हैं इदा का कुछ नहीं है। मैं भी तुम दसदा जी असी भी इदा इसी पहले असी भी इदा कहें मैं इन्नी खबर सुन मैं सुनाई इन्हों ये मेरे मगर ही पै गया जी। मैं कहा नहीं यार इदा ही करते रहते हैं बे तू रहन दे सी ये मगर ही पै गया करो फोन करो डॉक्टर नूं फोन हुणे करो। फिर असी किया इन्हें सानूं दस्या भी तुसी आ जाओ आए तो फिर असी इन दस्या भी सानूं दस के आना जिदन आना फिर दस के आए तो फिर जिदन असी पहले दिन आए हैं ना इन्हें सानूं डॉक्टर ने जवाब देता सब भी नहीं मैं नहीं दवाई तुम दे सकता मैं कोई लालच नहीं है पैसों का लालच नहीं है मैं पैसे लै लवा थोड़े को। फिर असी मैं इन्हों दसा मैं डॉक्टर इदा कहें कहें असी जाना नहीं दवाई लैके जावे चाहे राम आवे चाहे ना आवे पर महाराज की कृपा हुई जी। पहले दिन पहले जिदन आए जी कोई भी चिचा जोड़ा उपरला वह भी नहीं पढ़ा ना नेड़ो ना दूर। तो दूई बारी असी एक महीने की नहीं दवाई दिती सन दूई बारी असी आए फिर उपरले तीन अखर पड़े जी चिचा मम्मा तो होर जोड़ा वह अखर तिने पड़े ती बारी आए तो ती लैन
पूरी पढ़ के चौथी लाइन चो भी एक दो अक्षर पढ़े। देखो किन्ना क इस परिवार ने जिहड़ा दर्द हंडाया होना है। बापू जी नूं इह वी याद है कि पहले दिन केड़ी लाइन पढ़ी, 15 दिनों बाद केड़ी लाइन पढ़ी, तो हुण तुहानूं किन्ना टाइम हो गया। तुसीं देख सकते हो कि जहन दे उत्ते किहो जी छाप है जिहड़ी उह इस बीमारी ने छड्डी। बापू जी तुहानूं इह वी याद है कि पहली लाइन इस तरीक नूं पढ़ी, दूसरी लाइन इस तरीक नूं पढ़ी? जिदन असीं दोबारा आए जी महीने बाद, पहले असीं आए से मेरे 6 जुलाई नूं मेरे आए से, उदन कुछ ना जी, डॉक्टरों ने कहते थे नहीं बस तुम जाओ डेड हो गए, एकदम हो जानी या नहीं भी हुई तो जी माड़ी मोटी हो जानी। दो ही बारी फिर चीचा पढ़िया जी, फिर उस तो थले की मोटी लाइन पढ़ी। दिल च की चल रहा जिस वे लाइना पढ़ रहे थे, दिल च की चल जी? बहुत खुशी, हद तो ज्यादा खुशी हो रही थी। जे ले नहीं उपर लाए अखर पढ़िया ना बे चीचा है, उस वेले खुशी। सब तो पहले किनू दस्या फिर घरे? फिर सानू तीजी लाइन भी पढ़ी, चौथी भी थोड़ी जी पढ़ ली, फिर होर भी जा बहुत खुश हो। काका उदन नाल था, काका बहुत खुश होया। ਹੁਣ ਬੜੀ ਸਾਲ ਬੋਲਿਆ ਹੀ ਨਹੀਂ ਕਿਸੇ ਨਾਲ, ਜੱਜ ਨਾਲ ਘਰ 'ਚ ਜਦੋਂ ਆਉਂਦਾ ਸੀ ਚੁੱਪ ਆ ਜਾਂਦਾ ਸੀ, ਚੁੱਪ ਹੀ ਚੱਲ ਜਾਂਦਾ ਸੀ। ਇਹ ਵੀ ਇੱਦਾਂ ਸੀ ਜੀ, ਜੇ ਕਿਸੇ ਨਾਲ ਬੋਲਣਾ ਹੀ ਨਹੀਂ, ਘਰ ਇਕੱਲੀ ਬੈਠ ਕੇ। ਤੁਸੀਂ ਬੋਲਦੇ ਨਹੀਂ, ਤੁਸੀਂ ਬੋਲਿਆ ਕਰੋ, ਮੂੰਹ ਕਿੱਦਾਂ ਦਾ ਬਣਾ ਕੇ ਬਹਿ ਜਾਂਦੇ? ਮੈਂ ਕਿਹਾ ਕਿ ਮੇਰਾ ਬੋਲਣੇ ਨੂੰ ਦਿਲ ਹੀ ਨਹੀਂ ਕਰਦਾ। ਇਹ ਇੱਦਾਂ ਕਰਦੇ ਸੀ ਜੀ, 5 ਮਿੰਟ ਹੀ ਨਹੀਂ ਇੱਥੇ ਮੇਰੇ ਕੋਲ ਬੈਠਣਾ ਦੁਕਾਨ, 5 ਮਿੰਟ 'ਚ ਉੱਠ ਕੇ ਫਿਰ ਅੰਦਰ ਨੂੰ ਚੱਲ ਜਾਣਾ ਘਰ ਨੂੰ, ਘਰ 'ਚ ਠੁੱਕਰ ਠੁੱਕਰ ਵੱਜਦੀ ਹੋਣੀ। ਹਾਂਜੀ, ਹੁਣ ਠੀਕ ਹੈ ਜੀ, ਹੁਣ ਗੁਰਦੁਆਰਾ ਸਾਹਿਬ ਜਾਂਦੇ ਇਕੱਲੇ। पिछले साल आपां मक्की दी रोटी नहीं खाधी, तुहाडे हाथी कहिंदा हुण रोटी खाधी, हुण मजा कहिंदा आया, साग बनाया रोटी खाधी। हां हर इक कहिंदा हुण कहिंदा होऊगा नहीं तां पिछले साल असीं ना साग खाधा ना रोटी खाधी। मतलब 18-20 साल बाद बच्चे ने जिहड़ा अपनी मां दे हत्थां दी पक्कियां रोटियां जिहड़ियां ओह खाधियां, की प्रॉब्लम सी, तुसीं नूं दवाई नूं जवाब क्यों देता सी? ਇਹਨਾਂ ਨੂੰ ਜੀ ਕਾਲੇ ਮੋਤੀ ਸ਼ਿਕਾਇਤ ਸੀ ਗੁਲਕੋਮਾ ਦੀ, ਸ਼ਿਕਾਇਤ ਜਵਾਬ ਇਸ ਕਰਕੇ ਦਿੱਤਾ ਸੀ, ਇਹਨਾਂ ਦੀ ਅੱਖਾਂ ਦੀ ਜਿਹੜੀ ਆਪਟਿਕ ਨਰਵ ਬਿਲਕੁਲ ਡੈਡ ਹੋ ਚੁੱਕੀ ਸੀ। ਮੈਂ ਕਿਹਾ ਵੀ ਇਹ ਵੈਸੇ ਵੀ ਬੰਦ ਹੋਣੀ ਹੈ, ਜੇ 4 ਦਿਨ ਦਵਾਈ ਪਾ ਲਈ ਇਸ ਇਹੀ ਸੋਚਣਗੇ ਸ਼ਾਇਦ ਨਾ ਮੈਡੀਸਨ ਨਾਲ ਪ੍ਰੋਬਲਮ ਆਈ ਹੈ। ਅਤੇ ਮੈਂ ਇਹਨਾਂ ਨੂੰ ਜਵਾਬ ਦਿੱਤਾ, ਅਤੇ ਮੈਂ ਇਹਨਾਂ ਨੂੰ ਜਦੋਂ ਜਵਾਬ ਦਿੱਤਾ ਅਤੇ ਫਿਰ ਇਹਨਾਂ ਜਾ ਕੇ ਆਪਣੇ ਡਿਸੀਜਨ ਦੱਸਿਆ, ਉਹ ਕਹਿੰਦੇ ਵੀ ਇੱਦਾਂ ਕਰਕੇ ਆ ਜਵਾਬ ਦਿੱਤਾ। ਉਹ ਕਹਿੰਦੇ ਜੀ ਮੈਂ ਤਾਂ ਦਵਾਈ ਲੈ ਕੇ ਜਾਣੀ, ਮੈਂ ਠੀਕ ਹੋਵਾਂ ਅਤੇ ਜੇ ਨਾ ਠੀਕ ਹੋਵਾਂ। ਅਤੇ ਅੱਜ 4th ਮਹੀਨੇ ਇਹਨਾਂ ਦੀ 50% ਦੇ ਕਰੀਬ ਰੋਸ਼ਨੀ ਬਣ ਗਈ ਆ, ਉਹ ਹੁਣ ਤੁਹਾਡੇ ਸਾਹਮਣੇ ਆ, ਅਤੇ ਅੱਗੋਂ ਤੁਸੀਂ ਇਹਨਾਂ ਨਾਲ ਗੱਲਬਾਤ ਕੀ ਤੁਹਾਨੂੰ ਪੂਰਾ ਪਤਾ ਲੱਗੀ ਆ। ਸੋ ਇਹ ਇੱਕ ਮਰੀਜ਼ ਸੀ ਜਿਹੜੇ, ਉਸ ਤੋਂ ਬਾਅਦ ਤੁਹਾਡੀ ਅਗਲੀ ਗੱਲ ਕਰਵਾਉਂਦੇ ਹਾਂ, ਕਿਉਂਕਿ ਇੱਥੇ 3-4 ਹੱਥਾਂ ਨੇ ਜਿਹੜੀਆਂ ਉਹ ਕੈਂਚੀ ਹੈ ਜਿਹੜੀ ਅੱਜ ਚਲਾਈ ਹੈ, ਰੀਬਨ ਕੱਟਿਆ। ਸਾਡੇ ਨਾਲ ਇੱਕ ਹੋਰ ਜਿਹੜੀ ਧੀ ਹੈਗੀ ਹੈ, ਸਾਡੀ ਸਿਸਟਰ ਹੈਗੀ ਨੇ, ਕੀ ਨਾਂ ਹੈ ਜੀ ਤੁਹਾਡਾ? ਕਰਮਪ੍ਰੀਤ ਕੌਰ। ਕਰਮ, ਕਰਮ ਕਿੱਥੋਂ ਆਏ ਹੋ ਤੁਸੀਂ? ਅਸੀਂ ਲੁਧਿਆਣੇ ਤੋਂ। ਅੱਜ ਤੁਸੀਂ ਵੀ ਜਿਹੜਾ ਉਦਘਾਟਨ ਕੀਤਾ ਹੈ, ਜਿਹੜਾ ਤੁਸੀਂ ਵੀ ਉਦਘਾਟਨ ਕੀਤਾ ਅੱਜ ਇਸ ਕਲੀਨਿਕ ਦਾ, ਵੱਡੇ ਕਲੀਨਿਕ ਦਾ, ਕੀ ਕਾਰਨ ਹੈ ਤੁਹਾਡੇ ਕੋਲੋਂ ਉਦਘਾਟਨ ਕਿਉਂ ਕਰਵਾਇਆ? ਮੈਂ ਪਿਛਲੇ 3 ਮਹੀਨਿਆਂ ਤੋਂ ਉੱਥੇ ਦਵਾਈ ਲੈਂਦੀ ਪਈ ਹਾਂ, 2-3 ਮਹੀਨੇ ਹੋ ਗਏ ਨੇ ਮੈਨੂੰ। ਐਕਚੁਅਲੀ ਛੋਟੇ ਹੁੰਦੇ ਤੋਂ ਹੀ ਦਿਖਦਾ ਨਹੀਂ ਸੀਗਾ ਪ੍ਰੋਪਰਲੀ, ਅਸੀਂ ਇਲਾਜ ਕਾਫੀ ਕਰਵਾਇਆ ਵਾ ਬਟ ਉਹਦਾ ਕੋਈ ਅਸਰ ਨਹੀਂ ਹੁੰਦਾ ਸੀਗਾ, ਅਤੇ ਮੈਨੂੰ ਮਤਲਬ ਦਿਖਦੇ ਦਿਖਦੇ ਕਾਫੀ ਜ਼ਿਆਦਾ ਨੰਬਰ ਘੱਟ ਗਿਆ ਸੀਗਾ, ਅਤੇ ਮੈਨੂੰ ਬਿਨਾਂ ਐਨਕ ਤੋਂ ਮੈਂ ਕੁਛ ਨਹੀਂ ਦੇਖ ਸਕਦੀ ਹੈਗੀ। ਅਤੇ ਹਾਲੇ ਵੀ ਮੇਰਾ ਹੁਣ ਜਦੋਂ ਮੈਂ ਮਤਲਬ 2 ਮਹੀਨੇ ਪਹਿਲਾਂ ਇੱਥੋਂ ਦੀ ਦਵਾਈ ਸਟਾਰਟ ਕੀਤੀ ਸੀ, ਮੈਨੂੰ 1 ਮਹੀਨੇ 'ਚ ਅਸਰ ਸ਼ੁਰੂ ਹੋ ਗਿਆ ਸੀਗਾ ਦਿਖਣਾ। ਪਹਿਲਾਂ ਮੈਨੂੰ 3 ਲਾਈਨਾਂ ਦਿੰਦੀਆਂ ਸੀ, ਹੁਣ ਫਿਰ ਮੈਨੂੰ 4 ਲਾਈਨਾਂ ਦਿਖਣੀਆਂ ਸ਼ੁਰੂ ਹੋ ਗਈਆਂ। ਉਹਦੇ ਨਾਲ ਮੈਨੂੰ ਕਾਫੀ ਮਤਲਬ ਖੁਸ਼ੀ ਹੋਈ, ਮੈਂ ਕਾਫੀ ਖੁਸ਼ ਸੀਗੀ ਜਿੱਦਣ ਮੈਨੂੰ ਦੇਖਿਆ ਸੀਗਾ ਕਿ ਮੇਰਾ ਨਿਗਾਹ ਅੱਗੇ ਨਾਲੋਂ ਠੀਕ ਹੋ ਗਈ। ਕਿਉਂਕਿ ਪਹਿਲੀ ਵਾਰ ਕਿਵੇਂ ਪਤਾ ਲੱਗਿਆ ਵੀ ਨਿਗਾਹ ਠੀਕ ਹੋਈ? ਤੁਹਾਨੂੰ ਕਿਹੜਾ ਸਿਮਟਮ ਮਿਲਿਆ ਸੀ ਤੁਹਾਨੂੰ ਪਹਿਲਾਂ? ਮੇਰੀਆਂ ਅੱਖਾਂ ਦੇ ਵਿੱਚ ਮਤਲਬ ਜਦੋਂ ਮੈਂ ਦੇਖਦੀ ਸੀਗੀ ਪਹਿਲਾਂ ਮੇਰੀ ਅੱਖਾਂ ਡਲ ਡਲ ਲੱਗਦੀਆਂ ਸੀਗੀਆਂ, ਮੈਨੂੰ ਦੇਖਣ 'ਚ ਬਹੁਤ ਡਲ ਫੀਲ ਹੁੰਦਾ ਸੀਗਾ। ਬਟ ਜਦੋਂ ਉੱਥੇ ਜਦੋਂ ਕੰਮ ਕਰਦੇ ਸੀਗੇ ਅਸੀਂ ਵਿੱਚ ਮੋਨੀਟਰ ਵਗੈਰਾ
वगैरह से हॉस्पिटल देखते हैं मरीजों देख मैंने एकदम ब्राइट ब्राइट फील होने लग गया 15 दिन के अंदर ही फील होने लग गया ये चीज़ तो महीने बाद तो मैं काफ़ी ज़्यादा लगन लग गया भी हाँ मेरी अगे नालों निगाह वध गई है मैं काफ़ी खुशी हुई सी उदो उस तो बाद महीना हूँ होर पाई है तो हूँ मैं काफ़ी मैं वधिया लगता पाया तो मैं प्रॉपरली मेरी ऐनक जी मेरी निगाह तो घट वाली लगी हुई सी मैं चेंज नहीं करवाई सी डर मारे कि नंबर ही मेरा वध ना गया हो चलती पर ए भी मैं हूँ काफ़ी वधिया दिख लग गया मैं थोड़ा जहा ही धुंधला दिता मतलब काफ़ी हद तक मैं वधिया दिख सारा कुछ क्लीयर लगभग लगभग मैं सारा कुछ क्लीयर दिख लग गया ऐनक न पहला मैं ऐनक द भी मतलब मैं इन्ना डर लगता हों भी मैं निगाह नहीं चैक करानी भी मेरा नंबर होर घट गया होना वा बट हूँ जो देखा भी चैक कराया परसों फिर आए थी चैक कराया भी हाँ मैं बड़ी खुशी हुई सी कि हाँ ऐनक के नाल मैं काफ़ी क्लीयर दिख लग गया मैं जिते मैं 3-4 से मैं 5वीं लाइन तक अप्रोक्सीमेट पहुँचने वाली हाँ बस थोड़ा जहा रह गया अगले दो अखर मैं देंगे ने पिछले रेंगे ने बस वो थोड़ा जहा होर महीने का होकर ठीक हो जूगा मैं लगता उन्होंने मुंडे कुड़ियों की कहोगे जेडे जेडे मुंडे कुड़ियों तुसी की कहोगे जेडे इस वेले वीडियो नू देख लैंदे ने कई बार स्किप कर जांदे ने तुसी भी वीडियो देखी सी हाँ जी मम्मा ने एक्चुअली लॉकडाउन दे विच वीडियो देखी सी क्योंकि मैं तां सानू तो छुट्टी नहीं हुंदी सी मम्मा देखदे हुंदे सी फिर मम्मा ने मैनू दिखाई तो मम्मा ने फिर कहा सीगा कि आपां एक बारी जाके देखदे आं तो फिर जदों मैं मैनू भी क्योंकि मैं आप इदां ही करदी हां कि कई बारी स्किप करदी रहिंदी हां पर मेरे हिसाब नाल कि इदां दी चीज़ स्किप नहीं करनी चाहीदी कई बारी तुहाडी लाइफ चेंजिंग मूवमेंट भी इहदे नाल आ सकदी आ तो मेरी आई है सीरीअसली तो फिर मैं लगता है कि शीशा काफ़ी मोटा है थोड़ी नज़र का किन्ने नंबर है काफ़ी नंबर है मेरा मैं लास्ट टाइम जो 2 साल पहला चैक करवाया सीगा तो 13 सीगा उस तो बाद मैं चैक नहीं करवाया डर दे मारे 13 नंबर से तो हूँ 13 नंबर से तुम दस रहे हो कि धुंधला दिखन लग गया हाँ जी ए फिर मैं धुंधला दिखन लग गया सीगा बट क्योंकि मैं अप्रोक्सीमेट सारा टाइम काम अपना दिमाग ही मैं अपने काम के रखती हूँ सी भी उधरले पासे ध्यान नहीं देना है बट हूँ जो दी दवाई लैनी शुरू की है तो मैं काफ़ी ध्यान देना शुरू किया कि मैं ऐनकों नाल ही काफ़ी वधिया दिखन लग गया वै अगे नालों काफ़ी वधिया विजन हो गई है मेरी तो मैं इस चीज़ की काफ़ी खुशी हैगी है थोड़े नाल कौन माता जी मेरे मदर ने की नाम जी थोड़ा गुरदेव कौर ਤੁਸੀਂ ਵੀ ਐਨਕ ਲਾਈਏ ਮੈਂ ਆਪਰੇਸ਼ਨ ਕਰਾਇਆ ਜੀ ਮੈਂ ਵੀ ਇੱਥੋਂ ਚੈੱਕ ਕਰਾ ਕੇ ਗਈ ਹਾਂ ਮੈਨੂੰ ਵੀ ਡਾਕਟਰ ਸਾਹਿਬ ਨੇ ਕਿਹਾ ਮੇਰੇ ਚਿੱਟੇ ਮੋਤੀ ਦਾ ਆਪਰੇਸ਼ਨ ਹੋ ਜੂ ਜਦੋਂ ਤੁਹਾਨੂੰ ਮੈਂ ਦਵਾਈ ਦਊਂ ਇੱਧਰ ਕਾਲਾ ਮੋਤੀ ਆ ਮੈਂ ਇੱਕ ਅੱਖ ਦੀ ਬਣਵਾਈ ਹੈ ਹਾਂਜੀ ਇੱਕ ਦੇ 2 ਵਾਰ ਹੋ ਗਏ ਨੇ ਕਾਲੇ ਮੋਤੀਏ ਦਾ ਤੇ ਇਹ ਕਹਿੰਦੇ ਸੀ ਪਹਿਲਾਂ ਤੁਸੀਂ ਚਿੱਟੇ ਦਾ ਆਪਰੇਸ਼ਨ ਕਰਾ ਲਓ ਬਾਅਦ ਦੇ ਵਿੱਚ ਦਵਾਈ ਹੁਣ ਮੈਂ ਬਾਅਦ ਦੇ ਵਿੱਚ ਦਵਾਈ ਮੈਂ ਵੀ ਆਪ ਨੂੰ ਲਊਂ ਤੇ ਬੇਟੀ ਦੀ ਠੀਕ ਹੋ ਚੱਲੀ ਤੇ ਮੈਨੂੰ ਕੋਈ ਬਹੁਤ ਖੁਸ਼ੀ ਹੋਈ ਜਾਂ ਫਿਰ ਮੈਂ ਇਹਨੂੰ ਦੇਖ ਕੇ ਮੈਂ ਆਪ ਦਾ ਵੀ ਇਲਾਜ ਕਰਾਉਂਗੀ ਜਾਣੀ ਮਤਲਬ ਜੀ ਜੀ ਹਾਂ ਸੋ ਵੱਡੀ ਟੈਨਸ਼ਨ ਹੁੰਦੀ ਹੈ ਜਦੋਂ ਘਰ ਦੇ ਵਿੱਚ ਜਵਾਨ ਧੀ ਬੈਠੀ ਹੋਵੇ ਤੇ ਵਿਆਹ ਦੀ ਵੱਡੀ ਟੈਨਸ਼ਨ ਹੁੰਦੀ ਹੈ ਹੁਣ ਟੈਨਸ਼ਨ ਕੋਈ ਹੈ ਬਹੁਤ ਟੈਨਸ਼ਨ ਸੀ ਮੈਨੂੰ ਮੈਂ ਵਿਆਹਾਂ ਕਿਵੇਂ ਮੈਂ ਇਹ ਕਹਿੰਦੀ ਸੀ ਮੈਂ ਕਿਵੇਂ ਭਾਲਾ ਮਤਲਬ ਤੇ ਹੁਣ ਮੈਨੂੰ ਬਹੁਤ ਖੁਸ਼ੀ ਹੋਈ ਹੈ ਵੀ ਇਹ ਠੀਕ ਹੁੰਦੀ ਚਲ ਠੀਕ ਹੋ ਜੂਗੀ ਹੁਣ ਜਾਣੀ ਮੈਨੂੰ ਹੋ ਗਿਆ ਮਨ ਨੂੰ ਵੀ ਠੀਕ ਹੋ ਜੂਗੀ ਹੁਣ ਜੀ ਜੀ बहुत बहुत शुक्रिया जी सारी गलबात के लिए तुसी आए विशेष तौर पर आज तुसी जिहड़ा उद्घाटन किया जिस तरीके नाल थोड़ी रोशनी वापस आई है डॉक्टर साहब का बहुत बहुत धन्यवाद कर दी हाँ भी ये समझो जिन्हें निगाह नहीं हैगी रब बन के बोड़े हुए नहीं मैं तो यही कहनी तुसी की कहोगे डॉक्टर साहब ले मैं कहनी कि थैंक गुडनेस मैं डॉक्टर करके इन्ना करके मेरी अखा की निगाह स्टार्ट हो गई बननी मैं कहनी होर वधिया तरीके नाल बन जावे तो मैं कंटिन्यू रखनी हाले दवाई दी गुजार देनी है एनक उतार दी हां सपने मंगो लग रहे सब कुछ एक तरीके नाल सही है सुपने वांगू ही लगता पाया क्योंकि मैंने अप्रोक्सीमेटली 18 साल हो चुके हैं 18 से 19 साल हो चुके हैं मेरी निगाह घटी जाती सी मेरी वधदी नहीं सी बिल्कुल भी तो जो असं डॉक्टर का इलाज करवाते उन्होंने सिर्फ शीशा चेंज कर देंगे से कोई मैडिसन नहीं देंगे सके और कहते आपे ठीक हो जूगी पर आपे कोई भी असर नहीं होया हूँ जब हो ही है तो मैं काफ़ी खुशी हुई डॉक्टर दिखाया जो शीशा चेंज कर देंगे सारे डॉक्टर से लुधियाने के कोई भी नहीं छड़िया तो हम सारे तो नहीं दिखा सकते डॉक्टर ने यह कहता सी कहते ऑपरेशन करके लैन जा पा 1.5 लाख रुपया लगूगा फिर इतने किन्ने लगे इतने तो अजे शुरू किए इतने तक ज्यादा नहीं लगे ऐसे नहीं ले नहीं जी हाँ जी ऐसे करके बहुत परेशान हो गई सी मैं तो भी ये परेशान करने कहें PGI भी मैं परेशान कराने तैयार सी जानी मतलब सो डॉक्टर साहब चश्मा उतर जाएगा गुड़िया का इन्हों जी कंप्यूटर जरा इन्हों चश्मा 17 नंबर दसदा इन्हें 13 नंबर लाया 13 नंबर चो 6/18 दिसदा जानी कि 50% इन्हों का अज तीजा महीना हो गया तुम तीजे महीने के अज इन जो विजन चैक किया तो 6/9 है होना भी 90% के करीब चश्मे चो दिसन लग गया 13 नंबर चो जेड़ा कि 17 नंबर लग के भी पूरा नहीं दिसदा ठीक है जी इस करके
ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਮਰੀਜ਼ ਮਾਲਕ ਨੇ ਕਿਰਪਾ ਕੀਤੀ ਠੀਕ ਹੋਏ ਆ ਅਤੇ ਸਾਡੇ ਮਰੀਜ਼ ਵੀ ਖੁਸ਼ ਉਹਨਾਂ ਨਾਲ ਸਾਨੂੰ ਇਹਨਾਂ ਤੋਂ ਸਾਨੂੰ ਜ਼ਿਆਦਾ ਖੁਸ਼ੀ ਹੈ ਸੋ ਅੱਜ ਤੁਹਾਡੀ ਮੁਲਾਕਾਤ ਹੈ ਜਿਹੜੀ ਇੱਕ ਅਜਿਹੇ ਸ਼ਖਸ ਨਾਲ ਵੀ ਕਰਵਾਵਾਂਗੇ ਉਹ ਸ਼ਖਸ ਜਿਸ ਨੂੰ ਪਿਛਲੇ 30-32 ਸਾਲਾਂ ਤੋਂ ਬਿਲਕੁਲ ਵੀ ਨਹੀਂ ਸੀ ਦਿਖਦਾ ਤੁਹਾਨੂੰ 1990 ਦੀਆਂ ਰਿਪੋਰਟਾਂ ਵੀ ਦਿਖਾਵਾਂਗੇ ਜਦੋਂ ਤੋਂ ਉਹ ਅੰਨੇਪਣ ਦਾ ਸ਼ਿਕਾਰ ਸੀ ਦਰ ਦਰ ਠੋਕਰਾ ਖਾਣ ਨੂੰ ਦੀ ਅਸੀਂ ਗੱਲ ਕਰਦੇ ਹਾਂ ਪਰ ਉਹ ਘਰ ਦੇ ਵਿੱਚ ਹੀ ਕੰਮ ਦੇ ਵਿੱਚ ਹੀ ਠੋਕਰਾ ਖਾਂਦਾ ਸੀ ਉਹਨਾਂ ਨਾਲ ਵੀ ਅਸੀਂ ਤੁਹਾਡੀ ਮੁਲਾਕਾਤ ਕਰਾ ਲੈਂਦੇ ਹਾਂ ਪਰ ਪਿੰਡ ਮੋਹਾਈ ਦੇ ਜਿਹੜੇ ਸਰਪੰਚ ਹੈਗੇ ਨੇ ਜਿਨ੍ਹਾਂ ਦੇ ਬੇਟੇ ਨੇ 5 ਲੱਖ ਰੁਪਏ ਦਾ ਜਿਹੜਾ ਚੈੱਕ 10 ਲੱਖ ਰੁਪਏ ਦਾ ਮਾਫ਼ ਕਰਨਾ 10 ਲੱਖ ਰੁਪਏ ਦਾ ਚੈੱਕ ਹੈ ਜਿਹੜਾ ਉਹ ਡਾਕਟਰ ਸਾਹਿਬ ਨੂੰ ਭੇਂਟ ਕੀਤਾ ਸੀ ਪਰ ਡਾਕਟਰ ਸਾਹਿਬ ਨੇ ਮੌਕੇ 'ਤੇ ਹੀ ਉਹ ਜਿਹੜਾ ਚੈੱਕ 10 ਲੱਖ ਵਾਲਾ ਇੱਕ ਤਰ੍ਹਾਂ ਫਾੜ ਕੇ ਉਹਨਾਂ ਨੂੰ ਵਾਪਸ ਕਰ ਦਿੱਤਾ ਸੀ ਕਿ ਮੈਨੂੰ ਚੈੱਕ ਨਹੀਂ ਚਾਹੀਦਾ ਉਹਨਾਂ ਨਾਲ ਵੀ ਅੱਜ ਉਹਨਾਂ ਨੇ ਵੀ ਹੱਥ 'ਤੇ ਕੈਂਚੀ ਫੜੀ ਹੋਈ ਸੀ ਉਹਨਾਂ ਨੇ ਵੀ ਉਦਘਾਟਨ ਕੀਤਾ ਸਰਪੰਚ ਸਾਹਿਬ ਤੁਸੀਂ ਵੀ ਉਦਘਾਟਨ ਕੀਤਾ ਤੁਹਾਡੇ ਢਾਬੇ ਦੇ ਉੱਤੇ ਆ ਕੇ ਵੀ ਅਸੀਂ ਇੱਕ ਵੀਡੀਓ ਬਣਾਈ ਸੀ ਜਦੋਂ ਸਨਮਾਨ ਕੀਤਾ ਸੀ ਵਿਸ਼ੇਸ਼ ਤੌਰ 'ਤੇ ਤੁਸੀਂ ਤਾਂ ਸਾਨੂੰ ਮਤਲਬ ਇਹ ਕਹਿ ਲਓ ਕਿ ਬੜਾ ਸਸਪੈਂਸ ਪਾਲਦਾ ਸੀ ਕਿ ਤੁਸੀਂ ਆਓ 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 ਲੇਕਿਨ ਜਦੋਂ ਤੁਸੀਂ 10 ਲੱਖ ਦਾ ਚੈੱਕ ਫੜਾਇਆ ਸੀ ਕੀ ਚੱਲ ਰਿਹਾ ਸੀ ਤੁਹਾਨੂੰ ਲੱਗਦਾ ਸੀ ਡਾਕਟਰ ਸਾਹਿਬ ਨੂੰ ਬੜੇ ਦਿਲ ਨਾਲ ਦਿੱਤਾ ਸੀ ਡਾਕਟਰ ਸਾਹਿਬ ਨੇ ਰੱਖਿਆ ਨਹੀਂ ਰੱਖਿਆ ਉਹ ਮੈਂ ਕਿਹਾ ਜੀ ਖੁਸ਼ੀ ਇੰਨੀ ਸੀਗੀ ਨਿਗਾਹ ਵਾਪਸ ਆਉਣ ਦੀ ਤਾਂ ਹੱਦੋਂ ਜ਼ਿਆਦਾ ਹੀ ਦੱਸ ਹੀ ਨਹੀਂ ਸਕਦੇ ਔਰ ਮੇਰੀ ਕੰਮ ਸੇ ਕੰਮ 17-18 ਸਾਲ ਤੋਂ ਦਵਾਈ ਚੱਲਦੀ ਸੀਗੀ ਨਿਗਾਹ ਬਹੁਤ ਹੀ ਘਟੀ ਜਾਂਦੀ ਸੀ ਰੋਜ਼ ਦੀ ਰੋਜ਼ ਘਟਦੀ ਸੀਗੀ ਅਤੇ ਉਹ 10 ਲੱਖ ਰੁਪਈਏ ਦਾ ਕੁਛ ਵੀ ਨਹੀਂ ਸੀਗਾ ਤਾਂ ਜਦ ਨਿਗਾਹ ਆ ਗਈ ਤਾਂ ਹੁਣ ਤਾਂ ਲਹਿਰਾਂ ਵਹਿਰਾਂ ਪਰਮਾਤਮਾ ਹੋਇਆ ਸੀ ਤੁਹਾਡੇ ਨਾਲ ਅੱਜ ਤੁਹਾਡੇ ਉਦਘਾਟਨ ਕੀਤਾ ਛੋਟਾ ਸੀ ਕਲੀਨਿੰਗ ਪਹਿਲਾਂ ਅਤੇ ਪਰਮਾਤਮਾ ਜਦੋਂ ਨੇਕ ਨੀਤੀ ਨਾਲ ਸਾਫ਼ ਗੋਈ ਨਾਲ ਇਮਾਨਦਾਰੀ ਨਾਲ ਡਾਕਟਰ ਸਾਹਿਬ ਇੱਥੇ ਕੰਮ ਕਰ ਰਹੇ ਨੇ ਸੇਵਾ ਕਰ ਰਹੇ ਨੇ ਅਤੇ ਹੁਣ ਵੱਡਾ ਹੋਇਆ ਜੋ ਵੱਡੇ ਕਲੀਨਿਕ ਦਾ ਤੁਸੀਂ ਉਦਘਾਟਨ ਤੁਸੀਂ ਕਰਵਾ ਤੁਹਾਨੂੰ ਲੱਗਦਾ ਸੀ ਕਿ ਇਸ ਤਰੀਕੇ ਨਾਲ ਤੁਸੀਂ ਉਦਘਾਟਨ ਕਰੋਗੇ ਕਦੇ ਦੇਖੋ ਜੀ ਅਸੀਂ ਤਾਂ ਜਦ ਪਹਿਲੇ ਦਿਨ ਤੋਂ ਹੀ ਦੁਆ ਮੈਂ ਪਾਉਣੀ ਸ਼ੁਰੂ ਕੀਤੀ ਤਾਂ ਉਦਣੇ ਹੀ ਅਰਦਾਸ ਕਰਨ ਲੱਗ ਪਿਆ ਸੀਗਾ ਵੀ ਡਾਕਟਰ ਸਾਹਿਬ ਹੁਣੀ ਇਦੋਂ ਵਧਣ ਚਾਹਣ ਜੋ ਵੀ ਹੈਗਾ ਕਈਆਂ ਨੂੰ ਮਰੀਜ਼ਾਂ ਨੂੰ ਆਰਾਮ ਆਇਆ ਮੇਰੇ ਇਲਾਕੇ ਦੇ ਵੀ ਇੱਥੇ ਆਏ ਉਹਨੇ ਵੀ ਦੱਸਿਆ ਆ ਕੇ ਵੀ ਬਹੁਤ ਵਧੀਆ ਆ ਇਦੋਂ ਪਰ ਖੁਸ਼ੀ ਹੋਰ ਕੀ ਹੋ ਸਕਦੀ ਆ ਕੀ ਹੋਇਆ ਸੀ ਤੁਹਾਡੇ ਅੱਖਾਂ ਨੂੰ ਮੇਰੇ ਕਾਲਾ ਮੋਤੀਆ ਸੀਗਾ ਜੀ 2003 ਤੋਂ ਸੀਗਾ ਕਿੱਥੇ ਕਿੱਥੇ ਇਲਾਜ ਕਰਾਇਆ ਮੈਂ ਇਲਾਜ ਤਾਂ ਬਹੁਤ ਹੀ ਕਰਾਇਆ ਜਲੰਧਰ ਫਗਵਾੜਾ ਅੰਬਰਸਰ PGI ਔਰ CMC DMC ਸਾਰੇ ਡਾਕਟਰ ਇਹ ਕਹਿੰਦੇ ਸੀ ਵੀ ਇੱਕ ਦਿਨ ਤੇਰੀ ਨਿਗਾਹ ਬੰਦ ਹੋ ਸਕਦੀ ਆ ਪਰਮਾਤਮਾ ਦੀ ਇੰਨੀ ਕਿਰਪਾ ਹੋਈ ਆ ਡਾਕਟਰ ਹੁਣਾਂ ਨਾਲ ਮੇਲ ਹੋ ਗਿਆ ਅੱਜ ਤੁਸੀਂ ਪੁੱਛੋ ਨਾ ਖੁਸ਼ੀ ਸਾਂਭੀ ਨਹੀਂ ਜਾਂਦੀ ਕਿਉਂਕਿ ਡਾਕਟਰ ਸਾਹਿਬ ਹੁਣ ਤਾਂ ਮੈਨੂੰ ਲੱਗਦਾ ਸਰਪੰਚ ਸਾਹਿਬ ਨਾਲ ਤਾਂ ਤੁਹਾਡੀ ਡਾਕਟਰੀ ਮਰੀਜ਼ ਵਾਲਾ ਛੱਡ ਕੇ ਭਾਈ ਬੰਧੂ ਵਾਲਾ ਰਿਸ਼ਤਾ ਹੋ ਚੱਲਿਆ ਬਿਲਕੁਲ ਜੀ ਇਹ ਸ਼ੁਰੂ ਤੋਂ ਜਿਸ ਦਿਨ ਆਏ ਸੀ ਇਹਨਾਂ ਨੂੰ 4 ਬੰਦੇ ਆਏ ਸੀ ਇਹਨਾਂ ਦੇ ਨਾਲ ਇਹ ਸਮਝ ਲਓ ਵੀ ਇਹਨਾਂ ਨੂੰ ਫੜ ਕੇ ਲਿਆਉਣ ਵਾਲੀ ਗੱਲ ਸੀ ਅਤੇ ਇਹ ਕਹਿੰਦੇ ਜੀ ਠੀਕ ਹੋ ਜੂੰਗਾ ਮੈਂ ਜੇ ਮਾਲਕ ਚਾਹਿਆ ਜ਼ਰੂਰ ਠੀਕ ਹੋ ਗਏ ਔਰ ਅੱਜ ਹੋਰ ਕੱਲ੍ਹ ਹੋਰ ਪਹਿਲੇ ਦਿਨ ਤੋਂ ਆਰਾਮ ਆਉਣਾ ਸ਼ੁਰੂ ਹੋਇਆ ਹੁਣ 60-70% ਵਿਜਨ ਇਕੱਲਾ ਹਰ ਕੰਮ ਕਰਦੇ ਨੇ ਅਤੇ ਇਕੱਲੇ ਹੀ ਆਉਂਦੇ ਨੇ ਅਤੇ ਗੱਡੀ ਚਲਾ ਕੇ ਨਾਲ ਡਰਾਈਵਰ ਲੈ ਕੇ ਅੱਜ ਵੀ ਇਕੱਲੇ ਆਏ ਹੋ ਜੀ ਬਿਲਕੁਲ ਇਕੱਲੇ ਆਏ ਹਾਂ ਜੀ ਡਾਕਟਰ ਤੋਂ ਮੈਂ ਚੈੱਕ ਕਰਾਈ ਸੀ ਨਿਗਾਹ ਉਹ ਕਹਿੰਦਾ 90% ਤੁਹਾਡੀ ਨਿਗਾਹ ਆ ਜਿਹੜੇ ਕਿ ਡਾਕਟਰ ਕਹਿੰਦੇ ਸੀ ਵੀ 30% ਵਾ ਕੋਈ 20% ਕਹਿਣ ਲੱਗ ਪਿਆ ਸੀਗਾ ਅਤੇ ਉਹ ਅੱਜ ਉਹੀ ਡਾਕਟਰ ਕਹਿੰਦੇ 90% ਉਹਨਾਂ ਲੋਕਾਂ ਨੂੰ ਕੀ ਕਹੋਗੇ ਜਿਹੜੇ ਕਮੈਂਟਾਂ ਦੇ ਵਿੱਚ ਬੜੇ ਗਲਤ ਗਲਤ ਕਮੈਂਟ ਕਰਦੇ ਨੇ ਸੇਵਾ ਭਾਵਨਾ ਨੂੰ ਵੀ ਬੜੀ ਅਸੀਂ ਕਹਿ ਲਈਏ ਕਿ ਨੈਗੇਟਿਵ ਨਜ਼ਰ ਨਾਲ ਦੇਖਦੇ ਨੇ ਪਰ ਉਹ ਸੋਚ ਉਹਨਾਂ ਦੀ ਸੋਚ ਹੀ ਨਿਕੰਮੀ ਆ ਉਹਨਾਂ ਲੋਕਾਂ ਦੀ ਬਿਨਾਂ ਦੇਖੇ ਤੋਂ ਬਿਨਾਂ ਗੱਲ ਕੀਤੇ ਤੋਂ ਕਹਿ ਦੇਣਾ ਉਹ ਇਹ ਮਸ਼ਹੂਰੀ ਆ ਉੱਦਾਂ ਹੀ ਕਰੀ ਜਾਂਦੇ ਪਰ ਇੱਦਾਂ ਦੀ ਕੋਈ ਗੱਲ ਨਹੀਂ ਹੈ ਬਹੁਤ ਵਧੀਆ ਇਲਾਜ ਵਾ ਇੱਥੇ ਕੋਈ ਇਹ ਗੱਲ ਨਾ ਸਮਝੇ ਵੀ ਉੱਥੇ ਝੂਠਾ ਪ੍ਰਚਾਰ ਵਾ ਕਿਉਂ ਮੇਰੇ ਨਾਲ ਤਾਂ ਪੂਰੀ ਬੀਤੀ ਆ 21 ਸਾਲ ਹੋ ਚੱਲੇ ਦਵਾ ਖਾਂਦੇ ਜੇ ਤੁਹਾਡੇ ਕੋਲੋਂ ਕਿਸੇ ਨੇ ਕਨਫਰਮ ਕਰਨਾ ਹੋਵੇ ਜ਼ਰੂਰ ਕਰ ਸਕ ਕਿੱਥੇ ਮਿਲ ਸਕਦੇ ਹੋ ਤੁਸੀਂ ਮੇਰਾ ਨੂਰ ਮਹਿਲ ਫਲੋਰ ਰੋਡ 'ਤੇ ਈਵਨ ਢਾਬਾ ਆ ਕੋਪਰੇਟ ਸਟੈਟੀ ਸੰਗਤ ਪਰਦਾ ਦਾ ਪ੍ਰਧਾਨ ਵਾ ਜਦ ਮਰਜ਼ੀ ਆ ਸਕਦਾ ਮੇਰੇ ਕੋਲ ਆ ਕੇ ਪੁੱਛ ਸਕਦਾ ਡਾਕਟਰ ਸਾਹਿਬ ਬਾਰੇ ਕਿੱਦਾਂ ਆ ਜੀ ਜੀ ਸੋ ਹੁਣ ਤੁਹਾਨੂੰ ਨਾ ਅਸੀਂ ਬਠਿੰਡੇ ਦੇ ਇੱਕ ਅਜਿਹੇ ਨੌਜਵਾਨ ਨਾਲ ਜਿਹੜਾ ਤੁਹਾਨੂੰ ਮਿਲਵਾਵਾਂਗੇ ਉਹ ਨੌਜਵਾਨ ਤੁਹਾਨੂੰ ਆਪ ਦੱਸੂਗਾ ਰਿਪੋਰਟਾਂ ਦਿਖਾਓ ਮਾਤਾ ਜੀ ਪਹਿਲਾਂ ਆਹ ਰਿਪੋਰਟਾਂ ਨੇ ਇਹ ਤਸਵੀਰਾਂ ਨੂੰ ਜ਼ਰਾ ਤੁਸੀਂ ਧਿਆਨ ਨਾਲ ਦੇਖ ਲਓ ਫਿਰ ਤੁਸੀਂ ਕਹੋਗੇ ਕਿ ਤੁਸੀਂ ਦਿਖਾਈਆਂ ਨਹੀਂ ਰਿਪੋਰਟਾਂ ਸਾਨੂੰ ਇਹ ਤਸਵੀਰਾਂ ਇਹ ਰਿਪੋਰਟਾਂ ਜਿਹੜੀਆਂ ਤੁਸੀਂ ਰਿਪੋਰਟ ਦੇਖ ਰਹੇ 1990 ਦੀ ਹੈ 1990 ਤੋਂ ਲੈ ਕੇ ਅਤੇ ਇਸ ਵੇਲੇ ਜਿਹੜਾ ਸਨ ਚੱਲ ਰਿਹਾ ਹੈ ਉਹ 2021 ਚੱਲ ਰਿਹਾ ਹੈ 1990 ਤੋਂ ਲੈ ਕੇ 2021 ਤੱਕ ਕੁਛ ਮਹੀਨੇ ਪਹਿਲਾਂ ਤੱਕ ਇਹ ਜਿਹੜਾ ਸ਼ਖਸ ਹੈ ਇਹ ਰਿਫਾਇਨਰੀ ਦੇ ਵਿੱਚ ਕੰਮ ਕਰਦੇ ਸੀ ਔਰ ਰਿਫਾਇਨਰੀ ਦੇ ਵਿੱਚ ਕੰਮ ਕਰਨ ਤੋਂ ਕਰਕੇ ਉਦੋਂ ਤੋਂ ਹੀ ਲੈ ਕੇ ਹੁਣ ਤੱਕ ਜਿਹਨੂੰ ਅਸੀਂ ਕਹਿ ਰਹੇ ਸੀਗੇ ਨਾ ਲੋਕ ਤਾਂ ਦਰ ਦਰ ਦੀਆਂ ਠੋਕਰਾਂ ਖਾਂਦੇ ਫਿਰਦੇ ਸੀ ਇਹ ਘਰ ਦੇ ਵਿੱਚ ਹੀ ਠੋਕਰਾਂ ਖਾਂਦੇ ਸੀ ਕੰਮ ਦੇ ਉੱਤੇ ਹੀ ਠੋਕਰਾਂ ਖਾਂਦੇ ਸੀ ਜੀ
ਬਿਲਕੁਲ ਜੀ, ਕਈ ਵਾਰੀ ਜੋ ਤੁਰੇ ਜਾਂਦੇ ਹੁੰਦੇ ਸੀ ਨਾਲ ਦੇ ਤੁਰੇ ਜਾਂਦੇ ਸੀ ਉਹਨਾਂ ਨੂੰ ਪਤਾ ਲੱਗ ਜਾਂਦਾ ਸੀ ਵੀ ਡਲੇ ਪਏ ਆ ਕੁਛ ਪਿਆ, ਮੈਂ ਉਹ ਡਲੇ ਚੜ੍ਹ ਕੇ ਡਿੱਗ ਪੈਂਦਾ ਹੁੰਦਾ ਸੀਗਾ, ਸੱਟ ਖਾ ਜਾਂਦਾ ਸੀ, ਮੁੜ ਕੇ ਮੈਨੂੰ ਉੱਥੇ ਗੁੱਸਾ ਆਉਣ ਲੱਗ ਜਾਂਦਾ ਹੁੰਦਾ ਸੀ ਵੀ ਮੈਨੂੰ ਦੱਸਦਾ ਨੀਗਾ, ਫਿਰ ਮੈਂ ਘਰ ਆ ਕੇ ਆ ਜਾਂਦਾ ਸੀ, ਮੈਂ ਰਿਫੈਂਡਰੀ 'ਚ ਨਹੀਂ ਜਾਂਦਾ, ਇੰਨੀ ਗਰਮੀ 'ਚ ਮੈਥੋਂ ਕੰਮ ਨਹੀਂ ਹੁੰਦਾ, ਜਦੋਂ ਪਸੀਨੇ 'ਚ ਕੰਮ ਕਰਨਾ ਅਤੇ ਅੱਖਾਂ 'ਚ ਵੀ ਪੈਣਾ, ਕੋਈ ਦੁਖੀ ਹੋਣਾ, ਮੁੜ ਕੇ ਮੈਂ ਆ ਜਾਂਦਾ ਸੀ ਮੈਥੋਂ ਇਹ ਕੰਮ ਨਹੀਂ ਹੋਣਾ ਕਿ ਮੈਂ ਛੱਡ ਦਿੰਦਾ ਜੀ। ਮੁੜ ਕੇ ਇੱਕ ਦਿਨ ਡਾਕਟਰ ਸਾਹਿਬ ਦੀ ਵੀਡੀਓ ਮੈਂ ਦੇਖੀ ਜੀ ਯੂਟਿਊਬ 'ਤੇ, ਮੁੜ ਕੇ ਮੈਂ ਮਾਤਾ ਨੂੰ ਆਦਿ ਨੂੰ ਨਾਲ ਲੈ ਕੇ ਇੱਥੇ ਆਏ ਜੀ। ਫਸਟ ਟਾਈਮ ਜਦੋਂ ਮੈਂ ਦਵਾਈ ਪਵਾਈ ਜੀ ਅਤੇ ਮੈਨੂੰ ਬਹੁਤ ਜ਼ਿਆਦਾ ਦਿਸਣ ਲੱਗਿਆ, ਮੈਂ ਲੈਣਾ ਪੜ੍ਹਨ ਲੱਗ ਗਿਆ, ਮੈਨੂੰ ਮਹਿਸੂਸ ਹੋਇਆ ਵੀ ਮੈਨੂੰ ਦਿਸ ਰਿਹਾ। ਹੁਣ ਬਾਈ ਅੱਗੇ ਮੈਂ ਐਨਕ ਲਾ ਕੇ ਹੀ ਉੱਠਦਾ ਹੁੰਦਾ ਸੀ ਬੈੱਡ ਤੋਂ, ਹੁਣ ਮੈਂ ਬਿਨਾਂ ਐਨਕ ਲਾਏ ਉੱਠਦਾ, ਮੈਨੂੰ ਨੋਰਮਲ ਮਾੜਾ ਮੋਟਾ ਕੰਮ ਹੈ ਉਹੀ ਕਰਦਾ। ਅੱਗੇ ਮੈਂ ਬਾਈਕ ਚਲਾਉਂਦਾ ਹੁੰਦਾ ਸੀ ਅਤੇ ਰਾਤ ਨੂੰ ਕਦੇ ਨਹੀਂ ਮੈਂ ਬਾਈਕ ਚਲਾਉਂਦਾ ਸੀ, ਕਾਹਤੋਂ ਕਿ ਰਾਤ ਨੂੰ ਮੈਨੂੰ ਦੱਸਦਾ ਸੀ ਲਾਈਟਾਂ ਪੈਂਦੀਆਂ ਸੀਗੀਆਂ, ਮੈਂ ਜਾਂ ਤਾਂ ਆਪ ਕਿਸੇ 'ਚ ਵੱਜਾਂਗੇ ਜਾਂ ਕੋਈ ਲੱਦੜ ਦੂਗਾ। ਹੁਣ ਮੈਂ ਇੱਕ ਦਿਨ 60 ਕਿਲੋਮੀਟਰ ਵੱਟ ਗਿਆ ਸੀ ਬਾਈਕ 'ਤੇ ਅਤੇ ਬਿਲਕੁਲ ਨਾਲ ਮੇਰੀ ਇੰਨੀ ਛੇਤੀ ਵੀ ਨਾ ਤੁਸੀਂ ਕਰੋ, ਬਿਲਕੁਲ ਸਾਫ਼ ਦੱਸਦਾ ਸੀ, ਕਲੀਅਰ ਦੱਸਦਾ ਸੀ, ਕਲੀਅਰ ਮੈਨੂੰ ਇੰਝ ਲੱਗਦਾ ਹੁੰਦਾ ਸੀ, ਅੱਗੇ ਮੈਨੂੰ ਕੁਛ ਨਹੀਂ ਦੱਸਦਾ ਹੁੰਦਾ ਸੀ ਦੂਰੋਂ, ਹੁਣ ਮੈਨੂੰ ਐਂ ਲੱਗਦਾ ਮੈਂ ਦੂਰ ਦੂਰ ਦੇਖਾਂ। ਅੱਛਾ ਜੀ, ਮੈਂ ਹੁਣ ਤੁਹਾਨੂੰ ਕਹਾਂ ਕਿ ਉਹ ਜਿਹੜਾ ਸਾਹਮਣੇ ਘੰਟਾ ਲੱਗਿਆ ਹੋਇਆ ਤੁਹਾਨੂੰ ਦਿਸ ਰਿਹਾ? ਹਾਂ ਬਿਲਕੁਲ ਦਿਸਦਾ, ਟਾਈਮ ਵੀ ਦੇਖ ਕੇ ਦੱਸ, ਟਾਈਮ ਵੀ ਦੇਖ ਕੇ ਦੱਸ ਦਾਂਗੇ ਜੀ, ਬਿਲਕੁਲ ਜੀ ਕਲੀਅਰ ਦਿਸਦਾ, ਅੱਗੇ ਨਹੀਂ ਦਿਸਦਾ ਹੁੰਦਾ ਸੀ, ਹੁਣ ਮੈਨੂੰ ਸਭ ਕੁਛ ਅੱਛਾ ਦਿਸਦਾ। ਹੁਣ ਫਿਰ ਜੋ ਦਿਸਦਾ ਅਤੇ ਉਦੋਂ ਮੈਨੂੰ ਖੁਸ਼ੀ ਮਹਿਸੂਸ ਹੁੰਦੀ ਹੈ, ਪਹਿਲਾਂ ਮੈਨੂੰ ਐਂ ਲੱਗਦਾ ਹੁੰਦਾ ਸੀ ਜਿੰਨਾ ਵੀ ਇੰਨਾ ਹੀ ਦਿਸਦਾ ਜੀ, ਤੁਹਾਨੂੰ ਲੱਗਦਾ ਸੀ ਕਿ ਸਾਰੀ ਧੁੰਦਲੀ ਦੁਨੀਆ ਜਿਹੜੀ ਧੁੰਦਲੀ ਹੋਈ ਹੈ? ਹਾਂਜੀ। ਅਤੇ ਰਿਫਾਈਨਰੀ ਦੇ ਵਿੱਚ ਤੁਸੀਂ ਦੱਸ ਰਹੇ ਸੀ ਕੀ ਹੁੰਦਾ ਸੀ ਰਿਫਾਈਨਰੀ ਦੇ ਵਿੱਚ, ਤੁਸੀਂ ਜੋਬ ਵੀ ਛੱਡਣ ਦੀ ਸੋਚਣ ਲੱਗ ਗਏ ਸੀ ਕਿ ਮੈਂ ਜੋਬ ਛੱਡਦੀ ਨਹੀਂ ਹਾਂ? ਹਾਂਜੀ, ਕਾਰਨ ਇਹ ਸੀ ਜਦੋਂ ਦਿਖਾਈ ਨਹੀਂ ਦਿੰਦਾ ਸੀ, ਇਲੈਕਟ੍ਰੀਕਲ ਦਾ ਕੰਮ ਕਰਨਾ ਅਤੇ 3 ਫੇਜ਼ ਦਾ ਕੰਮ ਹੁੰਦਾ ਸੀਗਾ ਜੀ, ਸਿੰਗਲ ਫੇਜ਼ ਦਾ ਕਈ ਵਾਰੀ ਆ ਜਾਂਦਾ ਸੀ ਵੀ ਕਰੰਟ ਲੱਗ ਕੇ ਮਰ ਜਾਂਗੇ, ਕਈ ਵਾਰੀ ਪਤਾ ਨਹੀਂ ਲੱਗਦਾ ਸੀ ਤਾਰਾਂ ਦਾ ਵੀ। ਬਾਕੀ ਮੈਨੂੰ ਇਹ ਪ੍ਰੋਬਲਮ ਨਹੀਂ ਸੀਗੀ ਕਿ ਕਲਰ ਜਿਵੇਂ ਕਲਰ ਦੇ ਵਿੱਚੋਂ ਕਲਰ ਜਿਵੇਂ ਗੁਲਾਬੀ ਦੇ ਵਿੱਚੋਂ ਆਪਾਂ ਲਾਲ ਰੰਗ ਦੇਖਣਾ ਉਹ ਮੈਨੂੰ ਦਿਸ ਜਾਂਦਾ ਸੀ, ਕਲਰ ਦਾ ਮੈਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ ਸੀ, ਤਾਂ ਕਰਕੇ ਮੇਰੀ ਲਾਈਫ ਥੋੜ੍ਹੀ ਜਿਹੀ ਸੈਟਲ ਚੱਲੀ ਜਾਂਦੀ ਸੀਗੀ, ਜੇ ਮੈਨੂੰ ਕਲਰ ਦੀ ਪ੍ਰੋਬਲਮ ਆਉਂਦੀ ਫਿਰ ਮੇਰੀ ਲਾਈਫ ਨਹੀਂ ਚੱਲਣੀ ਸੀਗੀ। ਮਾਤਾ ਜੀ ਨੇ ਚਮਕੌਰ ਹੋਰਾਂ ਦੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਮਾਤਾ ਜੀ ਕੀ ਨਾਮ ਹੈ ਤੁਹਾਡਾ? ਪ੍ਰਕਾਸ਼ ਕੌਰ ਬੇਟੇ। ਅੱਖਾਂ ਭਰੀ ਖੜੇ ਤੁਸੀਂ ਤਾਂ ਪਹਿਲਾਂ ਹੀ। ਹਾਂਜੀ ਬੇਟੇ, ਇੱਕ ਤਾਂ ਬੇਟਾ ਹੈ, ਹੈਂ, ਭਗਵਾਨ ਨੇ ਦਿੱਤਾ, ਉਹੀ ਪਰੇਸ਼ਾਨ ਦੁਖੀ ਬੱਚੇ ਨੂੰ ਤਾਂ ਮਾਂ ਦਾ ਸਹਾਰਾ ਬਣਨਾ, ਮੈਂ ਇਹਦਾ ਸਹਾਰਾ ਬਣਦੀ ਸੀਗੀ, ਦੁੱਖ ਤਾਂ ਆਉਂਦਾ ਹੀ ਹੈ ਬੇਟੇ। ਹਾਂ ਤੁਸੀਂ ਰੋਵੋ ਨਾ, ਅੱਖਾਂ ਨਾ ਭਰੋ, ਹੁਣ ਤਾਂ ਪਰਮਾਤਮਾ ਨੇ ਸੁਣ ਲਈ। ਹਾਂ ਆਹ ਬੇਟਾ ਮੇਰਾ ਭਗਵਾਨ ਦੇ ਰੂਪ 'ਚ ਮਿਲਿਆ, ਮੈਂ ਇਹਨੂੰ ਡਾਕਟਰ ਸਾਹਿਬ ਨਹੀਂ ਕਹਿੰਦੀ, ਮੈਨੂੰ ਬੇਟਾ ਕਹਿੰਦੀ ਹਾਂ, ਅਤੇ ਭਗਵਾਨ ਦੇ ਰੂਪ 'ਚ ਮਿਲਿਆ। ਮੈਨੂੰ ਲੱਗਦਾ ਕਿ ਤੁਹਾਡੀਆਂ ਵੀ ਅੱਖਾਂ ਜਿਹੜੀਆਂ ਭਰ ਆਈਆਂ ਨੇ। ਫਿਰ ਜਦੋਂ ਤੁਹਾਨੂੰ ਪਤਾ ਜੀ ਇੱਦਾਂ ਦਾ ਮਾਹੌਲ ਹੋਵੇ ਅਤੇ ਫਿਰ ਉਹੀ ਜਿਸ ਦਿਨ ਆਏ ਸੀ ਉਸ ਦਿਨ ਵੀ ਮਾਤਾ ਰੋ ਰਹੀ ਸੀ ਅਤੇ ਇਹ ਵੀ ਰੋ ਰਿਹਾ ਸੀ, ਮੈਂ ਇਹਨੂੰ ਕਿਹਾ ਕੋਈ ਗੱਲ ਨਹੀਂ, ਹੌਸਲਾ ਕਰੋ, ਮਾਲਕ ਚਾਹੇ ਤਾਂ ਆਪਾਂ ਠੀਕ ਜ਼ਰੂਰ ਹੋਵਾਂਗੇ। ਇਹਦਾ 4 ਨੰਬਰ ਤੋਂ ਸ਼ੁਰੂ ਕੀਤਾ, 6 ਨੰਬਰ ਕੀਤਾ, 8 ਨੰਬਰ ਕੀਤਾ, 18 ਨੰਬਰ ਲਾਇਆ, ਕੋਈ ਨੰਬਰ ਕੰਮ ਨਹੀਂ ਸੀ ਕਰਦਾ ਅਤੇ ਬਿਨਾਂ ਐਨਕ ਤੋਂ ਵੀ ਕੁਛ ਦਿਖਾਈ ਨਹੀਂ ਦਿੰਦਾ ਸੀ ਅਤੇ ਐਨਕ ਨਾਲ ਵੀ। ਫਿਰ ਇਹਨਾਂ ਦਾ 6 ਨੰਬਰ ਲੱਗ ਗਿਆ, 6 ਨੰਬਰ ਲਾਇਆ ਦਿਸਦਾ ਕੁਛ ਨਹੀਂ ਸੀ, 6 ਨੰਬਰ ਦੇ ਵਿੱਚ ਹੁਣ 90% ਦਿਸ ਰਿਹਾ, ਜਿਹੜਾ ਕਿ 18 ਨੰਬਰ ਇਹਨਾਂ ਦਾ ਕੰਪਿਊਟਰ ਨੇ ਕੱਢਿਆ ਸੀ। ਮਾਤਾ ਜੀ ਤੁਹਾਨੂੰ ਲੱਗਦਾ ਕਿ ਹੰਝੂ ਨਾ ਤੁਸੀਂ ਘੇਰੋ, ਹੰਝੂ ਘੇਰਨ ਵਾਲੀ ਕੋਈ ਗੱਲ ਨਹੀਂ ਹੈ, ਤੁਹਾਡੀ ਅੱਖਾਂ ਦੇ ਵਿੱਚ ਖੁਸ਼ੀ, ਮੈਨੂੰ ਲੱਗਦਾ ਕਿ ਖੁਸ਼ੀ ਦੇ ਅੱਥਰੂ ਹੋਣੇ ਚਾਹੀਦੇ ਨੇ, ਕਿਹੋ ਜਿਹਾ ਲੱਗਿਆ ਜਦੋਂ ਹੁਣ ਬੇਟਾ ਸਭ ਕੁਛ ਆਪਣੇ ਆਪ ਮੈਨੇਜ ਕਰਦਾ? ਬਹੁਤ ਵਧੀਆ ਲੱਗਦਾ ਪੁੱਤ, ਬਹੁਤ ਵਧੀਆ, ਜ਼ਿੰਦਗੀ ਦਾ ਸੁੱਖ ਐਂ ਲੱਗਦਾ ਇਸੇ 'ਚ ਹੁਣ ਮਿਲਿਆ। ਕਿੰਨੇ ਸਾਲ ਤੁਸੀਂ ਧੱਕੇ ਖਾਧੇ ਨੇ? ਦੇਖ ਲਓ ਬੇਟੇ, 5 ਸਾਲ ਦਾ ਸੀਗਾ ਉਦੋਂ ਤੋਂ ਮੈਂ ਇਹਦੇ ਨਾਲ ਇੱਕ ਡੋਰ 'ਚ ਬੱਧੀ ਹਾਂ, ਕਦੇ ਮੈਂ ਇਹਨੂੰ ਕੱਲਾ ਨਹੀਂ ਛੱਡਿਆ ਪੁੱਤ। ਇੰਨਾ ਪਿਆਰ? ਹਾਂ ਇੰਨਾ ਪਿਆਰ। ਇੰਨਾ ਪਿਆਰ ਕਰਦੇ ਹੋ? ਬਹੁਤ ਪਿਆਰ ਹੈ ਬੇਟੇ, ਇਹਨੇ ਮੈਨੂੰ ਪਲਟ ਕੇ ਕਦੇ ਜਵਾਬ ਨਹੀਂ ਦਿੱਤਾ। ਇੱਕ ਮੇਰੀ ਬੇਟੀ ਹੈ, ਇੱਕ ਬੇਟਾ ਹੈ। ਮੈਂ ਇਹ ਕਹਿੰਦੀ ਹਾਂ ਵੀ ਲੋਕ ਮਾਂ ਨੂੰ ਗਾਲ ਕੱਢਦੇ ਜਾਂ ਮਾਂ ਦੀ ਗੱਲ ਨਹੀਂ ਮੰਨਦੇ, ਇਹ ਆਪਦੇ ਘਰ ਵਾਲੀ ਨੇ ਪਿੱਛੇ ਕਰਕੇ ਫਿਰ ਵੀ ਮੇਰੀ ਪੁੱਤ ਗੱਲ ਮੰਨਦਾ ਅਤੇ ਮੈਂ ਵੀ ਦੁਨੀਆ ਦੀ ਹਰ ਚੀਜ਼ ਇਹਦੇ ਨਾਂ ਕੁਰਬਾਨ ਹੈ। ਜੀ ਇਸ ਤਰੀ ਇੰਨੀ ਪਿਆਰ ਕਰਦੇ ਨੇ, ਇੰਨਾ ਪਿਆਰ, ਉਹਨਾਂ ਮੁੰਡਿਆਂ ਨੂੰ ਕੁੜੀਆਂ ਨੂੰ ਕੀ ਕਹੋਗੇ ਜਿਹੜੇ ਥੋੜ੍ਹੀ ਜਿਹੀ ਗੱਲਬਾਤ ਕਰਕੇ ਥੋੜ੍ਹੀ ਜਿਹੀ ਅਖਵਾਈ ਜਦੋਂ ਜ਼ਿੰਦਗੀ ਦੇ ਵਿੱਚ ਆ ਜਾਂਦੀ ਹੈ ਤਾਂ ਮਾਂ ਬਾਪ ਹੀ ਨਹੀਂ ਸਗੋਂ ਹਰੇਕ ਤੋਂ ਪੱਲਾ ਛੁਡਾਉਣ ਦੀ ਕੋਸ਼ਿਸ਼ ਕਰਦੇ ਨੇ? ਸਰ ਪ੍ਰੋਬਲਮ ਇਹ ਹੁੰਦੀ ਹੈ ਕਿ ਬੰਦਾ ਜਿਹੜੀ ਹੈ ਹਮੇਸ਼ਾ ਦੂਜੇ ਤੋਂ ਆਪਦਾ ਸੁੱਖ ਲੈਣ ਦੀ ਕੋਸ਼ਿਸ਼ ਕਰਦਾ, ਬੰਦੇ ਨੂੰ ਸੁੱਖ ਦੇਣ ਦੀ ਕੋਸ਼ਿਸ਼ ਨਹੀਂ ਕਰਦਾ ਗਾ,
ਤਾਂ ਕਰਕੇ ਇਹੀ ਪ੍ਰੋਬਲਮ ਆਉਂਦੀ ਹੈ ਜਦੋਂ ਬੰਦਾ ਆ ਕੇ ਆਖ ਦਿੰਦਾ ਵੀ ਮੈਂ ਫਲਾਨੇ ਨਾਲ ਮੇਰਾ ਪਿਆਰ ਹੈ, ਜਿੰਨਾ ਉਹਨਾਂ ਚਿਕਰ ਪਿਆਰ ਹੈ ਜਿੰਨਾ ਚਿਕਰ ਉਹ ਤੋਂ ਕੁਛ ਚੀਜ਼ ਮਿਲ ਰਹੀ ਹੁੰਦੀ ਹੈ, ਜਦੋਂ ਉਹ ਨਹੀਂ ਚੀਜ਼ ਦਿੰਦਾ ਗਾ ਲੈਣ ਦੀ ਗੱਲ ਤਾਂ ਦੂਰ, ਨਹੀਂ ਦਿੰਦਾ ਉਦੋਂ ਉਹ ਪਿਆਰ ਨਫ਼ਰਤ 'ਚ ਬਦਲ ਜਾਂਦਾ ਹੈ। ਬਸ ਆਪਾਂ ਚੀਜ਼ ਨਾਲ ਪਿਆਰ ਕਰਦੇ ਹਾਂ, ਬੰਦੇ ਨਾਲ ਪਿਆਰ ਨਹੀਂ ਕਰਦੇ। ਸੋਹਣੇ ਵਿਚਾਰ ਨੇ ਤੁਹਾਡੇ। ਮਤਲਬ ਜਦੋਂ ਪਹਿਲੀ ਵਾਰ ਇਹ ਰਾਤ ਨੂੰ ਘਰੇ ਆਇਆ ਕਹਿੰਦਾ ਮੈਂ ਤਾਂ ਹੁਣ 60 ਕਿਲੋਮੀਟਰ 'ਤੇ ਮੋਟਰਸਾਈਕਲ ਭਜਾ ਲੈਂਦਾ, ਅਤੇ ਰਿਫਾਇਨਰੀ ਤੋਂ ਜਦੋਂ ਇਕੱਲਾ ਜਿਸ ਦਿਨ ਪਹਿਲੀ ਵਾਰ ਘਰੇ ਆਇਆ ਕੀ ਚੱਲ ਰਿਹਾ ਸੀ ਉਸ ਵੇਲੇ? ਪੁੱਤ ਮੇਰੇ ਨਾਲ ਗਿਆ ਸੀ, ਮੇਰੀ ਮਾਂ ਨੂੰ ਮਿਲਾਉਣ ਗਿਆ ਸੀ ਇਹ ਮੈਨੂੰ। ਉਸ ਟਾਈਮ ਅਸੀਂ 6 ਵਜੇ ਤੁਰੇ ਸੀ ਅਤੇ 8 ਵਜੇ 8:15 ਵਜੇ ਅਸੀਂ 60 ਕਿਲੋਮੀਟਰ ਤੋਂ ਉੱਥੇ ਮੇਰੇ ਪੇਕੀ ਪਹੁੰਚੇ ਸੀਗੇ। ਇਹ ਟੋਏ ਤੋਂ ਵੀ ਐਂ ਬਚਾਉਂਦਾ ਸੀ, ਐਂ ਬਚਾਉਂਦਾ ਸੀ। ਇਹ ਮੈਨੂੰ ਕਹਿੰਦਾ ਸੀ ਮੰਮੀ ਮੈਨੂੰ ਠੀਕ ਲੱਗਦਾ। ਬਾਜ਼ ਵਰਗੀ ਅੱਖ ਤੁਸੀਂ ਕਹਿ ਰਹੇ ਹੋ, ਬਾਜ਼ ਵਰਗੀ ਅੱਖ ਬਹੁਤ। ਹਾਂ, ਥੈਂਕ ਯੂ ਮੇਰੇ ਬੇਟੇ ਦਾ। ਆਇਆ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਨੇ। ਡਾਕਟਰ ਸਾਹਿਬ ਇਹ ਕਿਹੜੀਆਂ ਰਿਪੋਰਟਾਂ? ਆਹ ਰਿਪੋਰਟਾਂ ਤਾਂ ਅਸੀਂ ਦੇਖੀਆਂ ਨੇ ਮਾਤਾ ਜੀ, ਕਿੱਥੋਂ ਕਿੱਥੋਂ ਹਸਪਤਾਲ 'ਚੋਂ ਤੁਸੀਂ ਇਲਾਜ ਕਰਵਾਇਆ, ਅਤੇ ਵੱਡੀ ਵੱਡੀਆਂ ਰਿਪੋਰਟਾਂ ਤੁਸੀਂ ਸਾਰਾ ਬੈਗ ਥੈਲੇ ਹੀ ਰਿਪੋਰਟਾਂ ਨਾਲ ਭਰੀ ਫਿਰਦੇ ਹੋ? ਹਾਂਜੀ ਬੇਟੇ, ਇਹਦਾ ਡੈਡੀ ਇੱਕ ਇੱਕ ਚੀਜ਼ ਬੇਟੇ ਰੱਖਦਾ ਸਾਂਭ ਕੇ। ਹਾਂ, ਹਾਲਾਂਕਿ ਇਹਦੀਆਂ ਪਹਿਲੀ ਦੀਆਂ ਵੀ ਕਾਪੀਆਂ, ਕੱਚੀ ਦੀਆਂ ਵੀ ਕਾਪੀਆਂ ਉਹਨਾਂ ਦੇ ਕੋਲ ਹੈਗੀਆਂ, ਉਹ ਹਰ ਸਾਂਭ ਕੇ ਰੱਖਦਾ। ਸਾਨੂੰ ਤਾਂ ਪਤਾ ਨਹੀਂ ਸੀ ਇਹਨਾਂ ਰਿਪੋਰਟਾਂ ਦਾ ਵੀ ਸਾਡੇ ਕੋਲ ਹੋਣੀਆਂ। ਜਦੋਂ ਅਸੀਂ ਘਰ ਜਾ ਕੇ ਕਿਹਾ ਵੀ ਬੇਟਾ ਮੰਗਦਾ ਵੀ ਰਿਪੋਰਟਾਂ, ਅਤੇ ਉਹਦੇ ਇਹਦੇ ਡੈਡੀ ਨੇ ਸਾਨੂੰ ਸਾਰੀਆਂ ਕੱਢ ਕੇ ਪੜਾ ਦਿੱਤੀਆਂ। ਡਾਕਟਰ ਸਾਹਿਬ ਤੁਸੀਂ ਕਿਹੜੀ ਰਿਪੋਰਟ 'ਚ ਕੇ ਵੀ ਚਮਕੌਰ ਦੀ ਹੈ? ਵੀ ਚਮਕੌਰ ਸਿੰਘ ਦੀ ਹੈ ਜੀ। ਇਹ 2006 ਦੀ PGI ਤੋਂ ਇਹਨਾਂ ਨੇ MRI ਕਰਾਇਆ ਸੀ, ਠੀਕ ਹੈ ਜੀ। ਇਹ ਉਹੀ ਡੇਟ ਹੈ ਜਿਹੜੀ ਉਸ ਟਾਈਮ ਪਈ ਸੀ, ਕੁਛ ਖਰਾਬ ਹੋ ਚੁੱਕਾ ਹੈ ਉੱਤੇ ਤੇਲ ਵਗੈਰਾ ਲੱਗ ਕੇ, ਪਰ ਇਹਨਾਂ ਨੇ ਸਾਂਭ ਕੇ ਰੱਖੀ ਹੋਈ ਹੈ। ਅਤੇ ਇਹ ਹੁਣ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਵੀ ਮੰਨ ਲਓ ਦੁਨੀਆ ਕਿਸੇ ਨੂੰ ਆਪਣੇ ਹੱਕ ਦੇ ਵਿੱਚ ਬੁਲਾਉਣ ਵਾਸਤੇ ਪੈਸੇ ਦਿੰਦੀ ਹੈ, ਪਰ ਮੈਂ ਇਹਨਾਂ ਤੋਂ ਪੈਸੇ ਲੈਂਦਾ ਪਰ ਇਹ ਫਿਰ ਮੇਰੇ ਹੱਕ ਵਿੱਚ ਬੋਲਦੇ ਆ। ਇਹ ਕੋਈ ਬੇਵਕੂਫ ਲੋਕ ਨਹੀਂ, ਇਹ ਪਾਗਲ ਲੋਕ ਨਹੀਂ, ਇਹ ਬੁੱਧੂ ਲੋਕ ਨਹੀਂ। ਇਹਨਾਂ ਨੂੰ ਇਸ ਗੱਲ ਦੀ ਸਮਝ ਪੈ ਚੁੱਕੀ ਹੈ ਕਿ ਸਾਡਾ ਇਸ ਦਰ ਘਰ ਤੋਂ ਬਿਨਾਂ, ਮਤਲਬ ਆਯੁਰਵੇਦ ਤੋਂ ਬਿਨਾਂ ਸਾਡਾ ਕੋਈ ਕਿਤੇ ਇਲਾਜ ਨਹੀਂ। ਅਗਰ ਜੇ ਕੋਈ ਇਸ ਗੱਲ ਨੂੰ ਸਮਝੇਗਾ ਤਾਂ ਉਹ ਤੰਦਰੁਸਤ ਰਹੂਗਾ, ਨਹੀਂ ਤਾਂ ਉਹ ਜਿਵੇਂ ਇਹ ਗੇੜੇ ਕੱਢਦੇ ਫਿਰਦੇ ਨੇ ਉਹ ਦੂਸਰੇ ਵੀ ਗੇੜੇ ਕੱਢਦੇ। 32 ਸਾਲ ਬਾਅਦ ਨਜ਼ਰ ਵਾਪਸ ਲਿਆਉਂਦੀ ਹੈ ਤੁਸੀਂ? 32 ਸਾਲ ਕਹਿਣੇ ਬੜੇ ਸੌਖੇ ਹੁੰਦੇ ਨੇ, 2 ਪੀੜ੍ਹੀਆਂ ਜਵਾਨ ਹੋ ਜਾਂਦੀਆਂ ਨੇ। ਬਿਲਕੁਲ ਜੀ, ਆਪਾਂ ਤਾਂ ਕੌਣ ਲਿਆਉਣ ਵਾਲੇ, ਨਜ਼ਰ ਵਾਪਸ ਲਿਆਉਣ ਵਾਲਾ ਤਾਂ ਪਰਮਾਤਮਾ। ਅਸੀਂ ਤਾਂ ਕੋਸ਼ਿਸ਼ ਕਰਦੇ ਹਾਂ, ਸਾਡੀ ਪੂਰੀ ਟੀਮ ਨੈਚੁਰੋਪੈਥੀ ਸੈਂਟਰ ਦੀ, ਡਾਕਟਰ ਦੀਕਸ਼ਿਤ ਜੀ ਅਤੇ ਸਾਡੇ ਪੂਰਾ ਸਟਾਫ ਕੋਸ਼ਿਸ਼ ਕਰਦੇ ਹਾਂ, ਅਤੇ ਮਾਲਕ ਸਾਡੀ ਕੋਸ਼ਿਸ਼ ਨੂੰ ਭਾਗ ਲਾਉਂਦੇ ਆ। ਅੱਜ ਭਾਗ ਲਾਏ ਦਿਖ ਰਹੇ ਨੇ ਤੁਸੀਂ, ਸੇਵਾ ਭਾਵਨਾ ਨਾਲ ਇੱਥੇ ਕੰਮ ਕਰਦੇ। ਸਾਡੇ ਨਾਲ ਡਾਕਟਰ ਦੀਕਸ਼ਿਤ ਨੇ ਜਿਹੜੇ ਟੈਕਨੀਕਲ ਦੇਖਦੇ ਨੇ, ਹਰ ਇੱਕ ਚੀਜ਼ ਨੂੰ ਬੜੀ ਟੈਕਨੀਕਲ ਨਜ਼ਰ ਹੈਗੀ ਉਹਨਾਂ ਦੀ, ਅਤੇ ਬੜੀ ਬਾਰੀਕੀ ਨਾਲ ਹਰ ਮਰੀਜ਼ ਨੂੰ ਜਿਹੜਾ ਫਿਲਟਰ ਕਰਦੇ ਨੇ। ਡਾਕਟਰ ਸਾਹਿਬ ਕਿੰਨੀ ਕੁ ਖੁਸ਼ੀ ਹੈ? ਮੇਰੇ ਆਪਣੇ ਅੱਖਾਂ 'ਚ ਪਾਣੀ ਆ ਗਿਆ ਜੀ ਇਹਨਾਂ ਦੀ ਖੁਸ਼ੀ ਦੇਖ ਕੇ, ਕਿਉਂਕਿ ਜੋ ਆਯੁਰਵੇਦ 'ਚ ਜੋ ਤਾਕਤ ਹੈ ਉਹ ਮੈਂ ਕਿਤੇ ਹੋਰ ਨਹੀਂ ਦੇਖੀ। ਅੱਜ ਵੀ ਮੈਂ ਹਰੇਕ ਮਰੀਜ਼ ਨੂੰ ਇਹੀ ਕਹਿੰਦਾ ਕਿ ਆਯੁਰਵੇਦ ਨੂੰ ਅਪਣਾਓ, ਉਹਨੂੰ ਇੱਕ ਵਾਰੀ ਦਵਾਈ ਨੂੰ ਯੂਜ਼ ਜ਼ਰੂਰ ਕਰੋ, ਅਤੇ ਉਹਦਾ ਰਿਜ਼ਲਟ ਸਾਡੇ ਸਾਹਮਣੇ ਹੈ, ਸਾਡੇ ਸਾਰੇ ਮਰੀਜ਼ਾਂ ਦਾ। ਮੈਨੂੰ ਬਹੁਤ ਖੁਸ਼ੀ ਹੈ ਇਸ ਚੀਜ਼ ਦੀ ਕਿ ਸਾਡਾ ਆਯੁਰਵੇਦ ਇਸ ਮਾਮਲੇ ਦੇ ਵਿੱਚ ਵੀ ਦਿਨ ਪ੍ਰਤੀ ਦਿਨ ਤਰੱਕੀ ਕਰ ਰਿਹਾ ਹੈ। ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਅਸੀਂ ਤਸਵੀਰਾਂ ਦਿਖਾਈਆਂ ਨੇ ਤੁਹਾਨੂੰ, ਇੱਕ ਵਾਰ ਬਾਹਰ ਤੋਂ ਵੀ ਦਿਖਾ ਦਿੰਦੇ ਹਾਂ। ਤੁਸੀਂ ਅਕਸਰ ਮੇਰੇ ਲਈ ਇਹ ਗੱਲ ਕਰਦੇ ਹੋ ਕਿ ਤੁਸੀਂ ਦੱਸਦੇ ਨਹੀਂ ਹੈ, ਲਓ ਤੁਹਾਨੂੰ ਅੱਜ ਜਿਹੜਾ ਇਹਦਾ ਪਤਾ ਟਿਕਾਣਾ ਵੀ ਦੱਸ ਦਿੰਦੇ ਹਾਂ। ਜਿਹੜਾ ਨਵਾਂ ਦਫ਼ਤਰ ਹੈ ਇਹਦਾ ਪਤਾ ਟਿਕਾਣਾ ਇੱਕ ਵਾਰ ਮੈਂ ਕਹਾਂਗਾ ਕਿ ਬੋਰਡ ਹੈ ਜਿਹੜਾ ਵੱਡਾ ਉਹ ਦਿਖਾ ਦਿੱਤਾ ਜਾਵੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ ਲਾਈਵ ਤਸਵੀਰਾਂ ਨੇ ਹਕੀਕਤ TV ਪੰਜਾਬੀ ਦੇ ਉੱਤੇ। ਅਸੀਂ ਹੁਣੇ ਹੁਣੇ ਜਿਹੜਾ ਡਾਕਟਰ ਵਿਕਰਮਜੀਤ ਵਿਰਕ ਅਤੇ ਡਾਕਟਰ ਦੀਕਸ਼ਿਤ ਹੋਰਾਂ ਨੇ ਆਪਣਾ ਨਵਾਂ ਕਲੀਨਿਕ ਹੈ ਜਿਹੜਾ ਇੱਥੇ ਖੋਲ੍ਹਿਆ, ਨੈਚੁਰਲ ਵਿਜ਼ਨ ਸੈਂਟਰ, ਜਿਹੜਾ ਇੱਥੇ ਇਲਾਜ ਹੈ ਕੁਦਰਤੀ ਤਰੀਕੇ ਨਾਲ ਕੀਤਾ ਜਾਂਦਾ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਨਾਲੋਂ ਨਾਲ ਫੋਨ ਨੰਬਰ ਵੀ ਜਿਹੜੇ ਇੱਥੇ ਲੱਗੇ ਦਿਖਾਈ ਦੇ ਰਹੇ ਨੇ। ਜਦੋਂ ਇਹ ਜਿਹੜਾ ਨਵਾਂ ਕਲੀਨਿਕ ਹੈ ਪਿੰਡ ਬਾਰਨ ਜਿਵੇਂ ਹੀ ਸ਼ੁਰੂ ਹੁੰਦਾ ਹੈ, ਜੇਕਰ ਅਸੀਂ ਸਰਹੰਦ ਵਾਲੇ ਪਾਸੇ ਤੋਂ ਆਈਏ ਅਤੇ ਪਟਿਆਲੇ ਵੱਲ ਨੂੰ ਜਾਈਏ, ਤਾਂ ਜਿਵੇਂ ਹੀ ਜਿਹੜਾ ਪਿੰਡ ਸ਼ੁਰੂ ਹੁੰਦਾ, ਪਿੰਡ ਬਾਰਨ ਸ਼ੁਰੂ ਹੁੰਦਾ ਹੈ, ਤਾਂ ਖੱਬੇ ਪਾਸੇ ਪਟਿਆਲੇ ਤੋਂ ਆਉਂਦੇ ਵੇਲੇ ਖੱਬੇ ਪਾਸੇ ਇਹ ਕਲੀਨਿਕ ਹੈ, ਅਤੇ ਜਦੋਂ ਅਸੀਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ ਜਾਂ ਜਿਹੜਾ ਰਾਜਪੁਰਾ ਬਾਈਪਾਸ ਵਾਲੇ ਪਾਸੇ ਤੋਂ ਅਸੀਂ ਆਉਂਦੇ ਹਾਂ, ਤਾਂ ਇਹ ਤੁਹਾਡੇ ਸੱਜੇ ਹੱਥ ਜਦੋਂ ਪਿੰਡ ਬਾਰਨ ਖਤਮ ਹੋਣ ਵਾਲਾ ਹੋਏਗਾ ਤਾਂ ਤੁਹਾਨੂੰ ਦਿਖਾਈ ਦੇਗਾ। ਸੋ ਇਹ ਕਹਾਣੀਆਂ ਨੇ, ਇਹ ਉਹ ਕਹਾਣੀਆਂ ਨੇ ਜਿਨ੍ਹਾਂ ਨੇ ਜ਼ਿੰਦਗੀਆਂ ਬਦਲ ਕੇ ਰੱਖ ਦਿੱਤੀਆਂ। ਇਹ ਉਹ ਇਲਾਜ ਹੈਗਾ ਜਿਸ ਨੂੰ ਇਲਾਜ ਨੂੰ ਜਦੋਂ ਜਦੋਂ ਕਿਸੇ ਨੇ ਅਪਣਾਇਆ ਤਾਂ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਚਮਤਕਾਰ ਦੇਖਿਆ। ਸੋ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਵੀ ਸਾਨੂੰ ਜ਼ਰੂਰ ਦਿਓ। ਫਿਰ ਵੀ ਜੇਕਰ ਬੋਰਡ ਦੇ ਉੱਤੇ ਦਿੱਤੇ ਗਏ ਨੰਬਰ ਬਿਜ਼ੀ ਆਉਣ ਜਾਂ ਨਾ ਲੱਗਣ, ਤਾਂ ਤੁਸੀਂ ਕਮੈਂਟ ਦੇ ਵਿੱਚ ਆਪਣੀ ਪ੍ਰੋਬਲਮ ਛੱਡ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਡਾਕਟਰ ਸਹੁਰਾ ਨੂੰ ਬੇਨਤੀ ਕਰਕੇ ਕਿ ਉਹ ਤੁਹਾਡੇ ਕਮੈਂਟ ਦੇ ਜ਼ਰੀਏ ਤੁਹਾਡੇ ਨਾਲ ਰਾਬਤਾ ਜ਼ਰੂਰ ਕਰਨਗੇ।
काशिफ फारूकी, हकीकत टीवी पंजाबी, पटियाला, पिंड बारन।